ਵਿੱਚੋਂ ਫਾਸਲਾ ਲੈਣ ਨਹੀਂ ਤੇ ਅਸੀਂ ਦੂਸਰੀ ਟੀਮ ਨੂੰ ਬਾਕੋਰ ਦੇਣ ਲੱਗੇ ਆ ਨੱਥੋ ਕੇ। ਹੈਲੋ ਕੈਲਗਰੀ ਤੋਂ ਸਾਡੇ ਵੀਰ ਕਰਮਜੀਤ ਸਿੰਘ ਧਾਲੀਵਾਲ, ਕੁਲਦੀਪ ਸਿੰਘ ਧਾਲੀਵਾਲ, ਅਮਨਦੀਪ ਸਿੰਘ ਧਾਲੀਵਾਲ, ਇਹ ਸਾਡੇ ਵੀਰ ਕੈਲਗਰੀ ਤੋਂ ਮੈਚਾਂ ਦਾ ਲਾਈਵ ਆਨੰਦ ਮਾਣ ਰਹੇ ਆ। ਦੋਹਾ ਕਤਰ ਤੋਂ ਜਗਰਾਜ ਸਿੰਘ ਬੱਗੂ ਗੱਗੀ, ਆਸਟ੍ਰੇਲੀਆ ਤੋਂ ਸਾਡਾ ਵੀਰ ਆਨੰਦ ਮਾਣ ਰਿਹਾ। ਨੋਨੀ ਟੋਰਾਂਟੋ ਤੋਂ ਮਨਦੀਪ ਸਿੰਘ ਧਾਮੀ, ਪੰਜਾਬੀ ਕਬੱਡੀ ਕਲੱਬ ਮੈਲਬੋਰਨ ਦੇ ਜੋ ਸਪੋਂਸਰ ਨੇ ਉਹ ਵੀ ਸਾਡੇ ਦਰਮਿਆਨ ਥੋੜੇ ਸਮੇਂ ਦੇ ਵਿੱਚ ਪਹੁੰਚਣ ਵਾਲੇ ਆ। ਸਾਰੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਲਕ ਦੀ ਟੀਮ ਪੁੱਜੀ ਬੈਰੋਕੇ ਦੀ ਟੀਮ ਨੂੰ, ਇੱਕ ਮਿੰਟ ਦਾ ਸਮਾਂ ਬੈਰੋਕੇ। ਬੱਲ ਦੀ ਟੀਮ ਨਹੀਂ ਪੁੱਜੀ, ਨੱਥੋਕੇ ਪੁੱਜ ਗਈ ਆ। ਮਲਕ ਪੁੱਜੀ ਹੈ, ਬੈਰੋਕੇ ਨਹੀਂ ਪੁੱਜੀ। ਪੰਜ ਗ੍ਰਾਈ ਤੇ ਮੋਹਣਾ ਕਲੱਬ ਧੂਰਕੋਟ, ਇਹ ਟੀਮਾਂ ਦੇ ਪਲੇਅਰ ਗਰਾਊਂਡ ਦੇ ਨਾਲ ਜੁੜ ਜਾਣ। ਇੱਕ ਸਾਡੀ ਹੱਥ ਬੰਨ ਕੇ ਬੇਨਤੀ ਹੈ ਵੀ ਅਸੀਂ ਮੈਚ ਆਪ ਹੀ ਬੋਲ ਦਾਂਗੇ, ਸਾਨੂੰ ਖਿਡਾਰੀ ਵੀਰ ਮੈਚ ਪੁੱਛਣ ਨਾ ਆਉਣ। ਅਸੀਂ 15-15 ਮੈਚ ਪਹਿਲਾਂ ਅਨਾਊਂਸ ਕਰ ਦਾਂਗੇ, ਸਾਨੂੰ ਕੋਈ ਵੀ ਖਿਡਾਰੀ ਵੀਰ ਮੈਚ ਪੁੱਛਣ ਨਾ ਆਵੇ, ਅਸੀਂ ਮੈਚ ਪਹਿਲਾਂ ਅਨਾਊਂਸ ਕਰਾਂਗੇ। ਸਕਾਊਟੀ ਵਾਲੇ ਵੀਰਾਂ ਨੂੰ ਬੇਨਤੀ ਵੀ ਪਲੇਅਰ ਨੂੰ ਇੱਧਰ ਨਹੀਂ ਆਉਣ ਦੇਣਾ, ਆਪਾਂ ਇੱਧਰ ਹੀ ਜਾਣ ਦੇਣਾ, ਇਹ ਥੋੜਾ ਜ਼ਰੂਰੀ ਸਾਡੀ ਜਿਹੜੀ ਬੇਨਤੀ ਹੈ। ਬੱਲ ਦੀ ਟੀਮ ਨੂੰ ਅਸੀਂ ਕੱਟਣ ਆ ਰਹੇ ਹਾਂ, ਬੱਲ ਦੀ ਟੀਮ ਨੂੰ ਅਸੀਂ ਕੱਟਣ ਆ ਰਹੇ ਹਾਂ। 30 ਸਕਿੰਟ ਲਾ ਦੇ ਵੀ ਨੌਜਵਾਨ, ਬੱਲ ਦੀ ਟੀਮ ਜਦੋਂ ਕੱਟਦੀ ਦੇ ਬਾਅਦ ਦੇ ਵਿੱਚ ਅਸੀਂ ਖੇਡਣ ਨਹੀਂ ਦੇਣਾ। ਹੱਥ ਬੰਨ ਕੇ ਬੇਨਤੀ ਹੈ, ਜੇਕਰ ਆਉਂਦੇ ਆ ਤਾਂ ਦਰਸ਼ਕ ਵੀਰੋ ਮਾਰੋ ਨਿਗਾਹ ਬੱਲ ਦੀ ਟੀਮ ਦੇ ਲਈ। ਨਾਲ ਹੀ ਮਲਕ ਬੈਠੀ ਹੈ, ਬੈਰੋਕਿਆਂ ਦੇ ਖਿਡਾਰੀ ਜਲਦੀ ਨਾ ਆ ਜਾਣ, ਬੈਰੋਕਿਆਂ ਦੇ ਖਿਡਾਰੀ। ਮੋਹਣਾ ਕਲੱਬ ਧੂਰਕੋਟ ਤੇ ਜਿਹੜਾ ਮੈਚ ਪੰਜ ਗ੍ਰਾਈ ਪਿੰਡ ਦੇ ਨਾਲ ਆਉਣਾ ਹੈ, ਇਹ ਵੀ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਟੀਮਾਂ ਨੂੰ ਮੇਰੀ ਬੇਨਤੀ ਹੈ ਕਿਰਪਾ ਕਰਕੇ ਸਾਡਾ ਸਾਥ ਦੇਣ, ਕਿਉਂਕਿ ਕਾਫੀ ਬਾਜਾਂ ਦੇ ਰਹੇ ਅਸੀਂ, ਹਾਕਾ ਮਾਰਿਆ ਬੁਲਾਇਆ ਕਈ ਵਾਰੀ, ਕਿਸੇ ਸਾਡੀ ਆਵਾਜ਼ ਨਾ ਸੁਣੀ, ਕਿਸੇ ਸਾਡੀ ਆਵਾਜ਼ ਨਾ ਸੁਣੀ। ਸਾਡੀ ਖਿਡਾਰੀ ਵੀਰਾਂ ਨੂੰ ਬੇਨਤੀ ਆ, ਕਹਿਣਾ ਤਾਂ ਨਹੀਂ ਚਾਹੁੰਦੇ ਪਰ ਮਜਬੂਰੀ ਦੇ ਵਿੱਚ ਆਖ ਰਹੇ ਹਾਂ, ਪ੍ਰਬੰਧਕ ਵੀਰਾਂ ਨੇ 32 ਟੀਮਾਂ ਐਂਟਰ ਕੀਤੀਆਂ, ਪ੍ਰਬੰਧਕ ਵੀਰਾਂ ਨੇ 32 ਟੀਮਾਂ ਐਂਟਰ ਕੀਤੀਆਂ। ਕਾਹਦੀ ਖਾਤਰ ਟੀਮਾਂ ਇੰਨੀਆਂ ਐਂਟਰ ਕੀਤੀਆਂ, ਨਹੀਂ ਤਾਂ 70 ਵੀ ਕਰ ਲੈਂਦੇ, ਕਿਉਂਕਿ ਦਰਸ਼ਕਾਂ ਨੂੰ ਮੈਚ ਦਿਖਾਉਣ ਦੀ ਖਾਤਰ ਆਪਾਂ ਇੰਨੀਆਂ ਕੁ ਟੀਮਾਂ ਸੀਮਿਤ ਰੱਖੀਆਂ। ਪਰ ਹੁਣ ਜਿਹੜੀਆਂ ਟੀਮਾਂ ਬੁੱਕ ਕਰਕੇ ਰੱਖੀਆਂ, ਜੇ ਉਹ ਵੀ ਸਮੇਂ ਸਿਰ ਨਹੀਂ ਪੁੱਜ ਰਹੀਆਂ ਤਾਂ ਅਸੀਂ ਮਜਬੂਰੀ ਦੇ ਵਿੱਚ ਆ ਕੇ ਫਿਰ ਸਕਰੈਚ ਹੀ ਕਰ ਸਕਦੇ ਹਾਂ। ਸਾਡਾ ਸਾਥ ਦਿਓ ਖਿਡਾਰੀ ਵੀਰ, ਦੇਖੋ ਦਰਸ਼ਕ ਵੀਰ ਥੋੜੀ ਠੰਡ ਵੀ ਮਹਿਸੂਸ ਕਰ ਰਹੇ, ਫਿਰ ਵੀ ਛੋਟੇ ਬੱਚੇ, ਵੱਡੀਆਂ ਉਮਰਾਂ ਦੇ ਬਜ਼ੁਰਗ ਇਸ ਗਰਾਊਂਡ ਦੇ ਨਾਲ ਜੁੜੇ ਬੈਠੇ ਆ, ਪਰ ਗਰਾਊਂਡ ਦੇ ਵਿੱਚ ਖਿਡਾਰੀ ਨਹੀਂ ਆ ਰਹੇ। ਅਸੀਂ ਬਾਰ ਬਾਰ ਇੱਕ ਟੀਮ ਨੂੰ 30 ਵਾਰ ਅਨਾਊਂਸ ਕਰ ਚੁੱਕੇ ਹਾਂ, ਬੱਲ ਦੀ ਟੀਮ ਨਹੀਂ ਆਈ। ਜਦੋਂ ਟੀਮ ਸਕਰੈਚ ਕਰਤੀ ਫਿਰ ਖਿਡਾਰੀ ਸਾਡੇ ਕੋਲ ਇੱਕ ਮਿੰਟ ਤੋਂ ਪਹਿਲਾਂ ਪੁੱਜਣੇ ਆ। ਕਿਰਪਾ ਕਰਕੇ ਬੇਨਤੀ ਹੈ ਵੀ ਖਿਡਾਰੀ ਵੀਰ ਸਾਡਾ ਸਾਥ ਦੇਣ, ਕੋਈ ਵੀ ਖਿਡਾਰੀ ਸਾਡੇ ਤੋਂ ਮੈਚ ਪੁੱਛਣ ਨਾ ਆਵੇ। ਸਕਾਊਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਇੱਕ ਦੀ ਥਾਂ ਦੋ ਮੁਲਾਜ਼ਮ ਲੱਗ ਜਾਓ, ਪਰ ਪਲੇਅਰ ਸਾਡੇ ਕੋਲ ਨਹੀਂ ਪੁੱਜਣੇ ਚਾਹੀਦੇ, ਪਲੇਅਰ ਗਰਾਊਂਡ 'ਚ ਜਾਣੇ ਚਾਹੀਦੇ ਆ। ਅਸੀਂ ਬੋਲਣਾ, ਮੈਚ ਬੋਲਣੇ ਆ, ਤੁਹਾਡੇ ਲਈ ਆਏ ਆ, ਅਸੀਂ ਉਹ ਬੋਲਾਂਗੇ। ਅਗਲੀ ਗੱਲ ਤਾਰੀ ਹਿੰਮਤਪੁਰੇ ਦੀ ਧਰਤੀ ਦਾ, ਬੱਲ ਦੀ ਟੀਮ ਨੂੰ ਅਸੀਂ ਕੱਟਣ ਜਾ ਰਹੇ ਹਾਂ, ਕੱਟ ਦਈਏ ਵੀ ਬੱਲ ਦੀ ਟੀਮ। ਦਰਸ਼ਕ ਵੀਰੋ ਤੁਸੀਂ ਦੱਸੋ, ਕੱਟ ਦਈਏ? ਵੈਰੀ ਗੁੱਡ, ਆਪਾਂ ਜੱਜ ਦਾ ਉਹਦਾ ਅੱਜ ਦਰਸ਼ਕਾਂ ਨੂੰ ਦੇਵਾਂਗੇ। ਬੱਲ ਦੀ ਟੀਮ ਨੂੰ ਅਸੀਂ ਕੱਟਣ ਜਾ ਰਹੇ ਹਾਂ, ਅੱਜ ਸ਼ਾਮ ਤੱਕ ਸਾਰੇ ਫੈਸਲੇ ਦਰਸ਼ਕਾਂ ਨੇ ਕਰਨੇ ਆ। ਜ਼ੋਰ ਦੀਆਂ ਤਾੜੀਆਂ ਮਾਰੋ ਜੀ, ਟੂਰਨਾਮੈਂਟ ਵਧੀਆ। ਆਪਾਂ ਖਿਡਾਰੀਆਂ ਦੀ ਵੇਟ ਕਰ ਰਹੇ ਹਾਂ, ਤਾੜੀਆਂ ਥੋੜੀਆਂ ਵੱਜੀਆਂ, ਸਾਨੂੰ ਪਤਾ ਖਿਡਾਰੀ ਨਹੀਂ ਆ ਰਹੇ, ਕਿਉਂਕਿ ਕੁਝ ਕੁ ਦਰਸ਼ਕ ਵੀ ਖਿਡਾਰੀਆਂ ਦੀ ਵੇਟ ਕਰ ਰਹੇ ਆ। ਕਿਹਦੀ ਟੀਮ ਪੁੱਜੀ ਹੈ? ਬੈਰੋਕੇ ਹਰ ਚੁੱਕੇ ਵੀ ਮੈਚ ਸ਼ੁਰੂ ਕਰਾਓ ਵੀ ਬੈਰੋਕੇ ਤੇ ਮਲਕ। ਨੋਟ ਕਰੋ ਵੀ ਨੱਥੋਕਿਆਂ ਦੇ ਖਿਡਾਰੀਆਂ ਨੂੰ ਅਸੀਂ ਵਿਨਰ ਦੇਣ ਜਾ ਰਹੇ ਹਾਂ, ਬੱਲ ਦੀ ਟੀਮ ਨਹੀਂ ਪੁੱਜ ਰਹੀ। ਬਹੁਤ ਵੱਡੇ ਤਗਾਦ ਦੇ ਵਿੱਚ ਦਰਸ਼ਕ ਆਏ ਹੋਏ ਆ, ਧੰਨਵਾਦ ਕੀਤਾ ਜਾਂਦਾ ਹੈ ਆਏ ਹੋਏ ਦਰਸ਼ਕਾਂ ਦਾ। ਨਾਲ ਹੀ ਲੋਪੋ ਦੀ ਟੀਮ ਜੇਤੂ ਆ, ਕਿਉਂਕਿ ਖਿਡਾਰੀ ਦਾ ਵਜਨ ਆ ਗਿਆ। ਲੋਪੋ ਦੀ ਟੀਮ ਜਿਹੜੀ ਵਿਨਰ ਰਹੀ ਹੈ, ਬੱਲ ਦੀ ਟੀਮ ਸਕਰੈਚ ਕਰ ਦਈਏ ਜੀ। ਨੱਥੋਕੇ ਵਾਲੇ ਸਾਡੇ ਵੀਰ ਜਾ ਸਕਦੇ ਨੇ, ਕਿਉਂਕਿ ਦਰਸ਼ਕ ਵੀਰਾਂ ਨੇ ਵੀ ਇਹੀ ਡਿਮਾਂਡ ਕੀਤੀ ਸੀ। ਨੱਥੋਕੇ ਜੇਤੂ ਆ ਜੀ, ਪ੍ਰਬੰਧਕ ਵੀਰ ਨੋਟ ਕਰ ਲੈਣ, ਨੱਥੋਕਿਆਂ ਦੀ ਟੀਮ ਜੇਤੂ ਹੈ। ਮੈਚ ਬੈਰੋਕੇ ਵਰਸਿਜ ਮਲਕ ਦੀਆਂ ਟੀਮਾਂ ਦੇ ਦਰਮਿਆਨ ਸ਼ੁਰੂ ਕਰਵਾ ਦਿੱਤਾ ਜਾਵੇ। 25 ਜਨਵਰੀ ਕਹਿੰਦੇ ਬਿਲਾਸਪੁਰ ਦੇ ਖੇਡ ਕਬੱਡੀ ਟੂਰਨਾਮੈਂਟ ਦੀ ਹੈ ਮੇਰੀ ਵੀਰੋ, 71,000 ਤੇ 51,000 ਪ੍ਰਾਈਜ਼ ਦਿੱਤਾ ਜਾਣਾ। 29 ਜਨਵਰੀ ਕਹਿੰਦੇ ਭਾਗੀਗਾਂ ਦੇ ਖੇਡ ਕਬੱਡੀ ਟੂਰਨਾਮੈਂਟ ਦੀ, 23 ਜਨਵਰੀ ਦੁੱਲੇਵਾਲਾ ਤੇ 20 ਜਨਵਰੀ ਦੌਦਰ ਦੇ ਕਬੱਡੀ ਕੱਪ ਦੀ। ਬੈਰੋਕੇ ਪੁੱਜੀ ਆ, ਹੱਥ ਚੁੱਕੇ ਮਲਕ ਦੀ ਟੀਮ ਪਹਿਲਾਂ ਪੁੱਜੀ ਆ, ਦੋਨੇ ਟੀਮਾਂ ਆ ਗਈਆਂ ਤਾਂ ਮੈਚ ਸ਼ੁਰੂ ਕਰਵਾ ਦਿਓ। ਕਈ ਸਮੇਂ ਨੂੰ ਗੇੜ ਵਿੱਚ ਲਿਆਈ ਫਿਰਦੇ, ਕਈਆਂ ਨੂੰ ਆਪਣੇ ਗੇੜ ਵਿੱਚ ਲਿਆਏ ਸਮਾਂ, ਕਈ ਸਮੇਂ ਦੇ ਚੱਕਰਾਂ ਨੂੰ ਫੜ ਗਏ ਆ, ਕਈਆਂ ਨੂੰ ਚੱਕਰਾਂ ਦੇ ਵਿੱਚ ਪਾਏ ਸਮਾਂ, ਕਈ ਘਰਾਂ ਦੀ ਗਰੀਬੀ ਸਮਾਂ ਕੱਢੇ, ਕਈਆਂ ਨੂੰ ਰਾਜੇ ਤੋਂ ਰੰਕ ਬਣਾਏ ਸਮਾਂ, ਕਈਆਂ ਦਾ ਲੰਘ ਗਿਆ ਤੇ ਕਈਆਂ ਦੇ ਕੋਲ ਸਮਾਂ, ਇੱਕ ਵਾਰੀ ਹਰੇਕ ਤੇ ਆਏ ਸਮਾਂ। ਚੰਗਾ ਚੱਲੇ ਤਾਂ ਖੁਸ਼ੀਆਂ ਨਾਲ ਸਾਂਭ ਹੁੰਦੀਆਂ, ਮਾਰ ਦਿੰਦਾ ਇਹ ਮਾੜਾ ਜੇ ਆਏ ਸਮਾਂ, ਚੀਤੇ ਨਾਲੋਂ ਇਹ ਜ਼ਿਆਦਾ ਤੇਜ਼ ਦੌੜੇ, ਹੱਥੋਂ ਨਿਕਲੇ ਤਾਂ ਹੱਥ ਨਾ ਆਏ ਸਮਾਂ, ਭਾਵੇਂ ਅੱਜ ਦੇ ਸਮੇਂ 'ਚ ਤੂੰ ਗੁਪਤ ਸੁਖੀ, ਹੋ ਸਕਦਾ ਤੇਰਾ ਵੀ ਆਏ ਸਮਾਂ।
समय नूं ध्यान दे विच रखण सारे खिडारी वीर। भाई शुरू करा दो जी जल्दी ना, अजे तां तख्तपुरे की धरती दे दरख्तां नूं बंदे लगे पए है। ਵੱਡੀ ਗੱਲ ਹੈ ਮੇਰੇ ਵੀਰੋ, ਕਿਉਂਕਿ ਦਰਖਤਾਂ ਤੇ ਵੀ ਬੈਠੇ ਆ ਦਰਸ਼ਕ, ਧੰਨਵਾਦ ਕੀਤਾ ਜਾਂਦਾ ਹੈ। ਸਵਾਗਤ ਸਾਡਾ ਵੀਰ ਸ਼ਰਨਾ ਕਮੈਂਟੇਟਰ, ਅੱਜ ਐਲਸੀਡੀ ਦੇ ਕੇ ਮੇਰੇ ਵੀਰੋ ਸਰਪੰਚ ਸਾਹਿਬ ਵੱਲੋਂ ਮਾਣ ਦਿੱਤੇ ਜਾਂਦੇ ਸਟੇਜ ਦੇ ਸਾਹਮਣੇ ਪੁੱਜੇ ਸ਼ਰਨਾ ਤਖਤਪੁਰੀਆ। ਲੰਮੇ ਸਮੇਂ ਤੋਂ ਅਸੀਂ ਉਸ ਵੀਰ ਨੂੰ ਵੀ ਆਵਾਜ਼ ਦੇ ਰਹੇ ਹਾਂ, ਪ੍ਰਬੰਧਕ ਵੀਰ ਨਾ ਅੱਜ ਇੱਥੋਂ ਜਾਣ, ਖਿਡਾਰੀਆਂ ਨੂੰ ਅਸੀਂ ਆਪੇ ਬੁਲਾ ਲਾਂਗੇ, ਕਿਉਂਕਿ ਜੇ ਬਾਰ ਬਾਰ ਅਸੀਂ ਪ੍ਰਬੰਧਕਾਂ ਨੂੰ ਬੁਲਾਈ ਗਏ ਖਿਡਾਰੀ ਨਹੀਂ ਪੁੱਜਣੇ। ਬੈਰੋ ਕਹਿੰਦੇ ਬਾਕੀ ਖਿਡਾਰੀ ਕਿਉਂ ਨਹੀਂ ਆ ਰਹੇ ਵੀ ਵਿੱਚ, ਬੈਰੋ ਕਹਿੰਦੇ ਬਾਕੀ ਖਿਡਾਰੀ ਜਲਦੀ ਨਾ ਆਇਆ ਕਰੋ, ਸੁਣਿਓ ਸਮੇਂ ਦੀ ਕਦਰ ਕਰਿਆ ਕਰੋ, ਫਿਰ ਹੀ ਜਾ ਕੇ ਮੇਰੇ ਵੀਰੋ ਜਹਾਜ਼ਾਂ ਦੀਆਂ ਟਿਕਟਾਂ ਮਿਲਦੀਆਂ। ਸ਼ਰਨਾ ਤਖਤਪੁਰੇ ਵਾਲਾ, ਸ਼ਰਨਾ ਤਖਤਪੁਰੇ ਵਾਲਾ ਸਟੇਜ ਦੇ ਸਾਹਮਣੇ ਪੁੱਜੇ ਸ਼ਰਨਾ ਕਮੈਂਡੇਟਰ, ਕਿਤੇ ਆਵਾਜ਼ ਨੂੰ ਸੁਣਦਾ ਤਾਂ ਉਹ ਸਟੇਜ ਦੇ ਸਾਹਮਣੇ ਪੁੱਜ ਜਾਵੇ। ਬੈਰੋ ਕੇ ਵਰਸਿਜ ਮਲਿਕ, ਇਹਨਾਂ ਟੀਮਾਂ ਦੇ ਦਰਮਿਆਨ ਮੈਚ ਸ਼ੁਰੂ ਹੋਣ ਜਾ ਰਿਹਾ, ਦੋਨੇ ਟੀਮਾਂ ਦੇ ਦਰਮਿਆਨ ਤਕੜਾ ਮੈਚ। ਕਿ ਗੱਭਰੂ ਦੇਸ਼ ਮੇਰੇ ਦੇ ਸੋਹਣੇ ਚੌੜੀਆਂ ਛਿੱਕਾਂ ਦੇ ਮਨਮੋਹਣੇ ਆਉਂਦੇ ਜਦ ਵਿੱਚ ਮੈਦਾਨਾਂ ਦੇ ਦੇਖਣ ਵਾਲੇ ਹੁੰਦੇ ਦੋਸਤੋ, ਜੋਰ ਜਵਾਨਾਂ ਦੇ। ਮਲਿਕ ਦੀ ਟੀਮ ਸਕੂਲ ਦੀ ਬਿਲਡਿੰਗ ਵਾਲੀ ਸਾਈਡ ਆ, ਚੰਡੋਲਾ ਵਾਲੀ ਸਾਈਡ, ਕਹਿੰਦੇ ਬੈਰੂ ਕੇ ਪਿੰਡ ਦੀ ਟੀਮ ਹੈ। ਮਲਿਕ ਦੀ ਧਰਤੀ ਦਾ ਨੌਜਵਾਨ ਗੱਭਰੂ ਮੇਰੇ ਵੀਰੋ ਪਹਿਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਦੂਜੇ ਪਾਸੇ ਨੌਜਵਾਨ ਗੱਭਰੂ ਜਾਫੀ ਨਾਲ ਹੋਇਆ ਮੁਕਾਬਲਾ, ਕਿਹੋ ਜੀ ਗੱਲ ਬਣੇਗੀ ਇਹ ਤੇ ਕਿਹੜੇ ਮੇਰੇ ਵੀਰੋ ਸਮਾਂ ਬਲਵਾਨ ਹੈ, ਪਰ ਅੰਕ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪੰਜ ਗਰਾਈ ਤੇ ਮੋਹਣਾ ਕਲੱਬ ਧੂਰਕੋਟ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਪੰਜ ਗਰਾਈ ਤੇ ਮੋਹਣਾ ਕਲੱਬ ਧੂਰਕੋਟ, ਬੁਰਜ ਹਰੀ ਤੇ ਰਾਮੇ ਪਿੰਡ ਦੀਆਂ ਟੀਮਾਂ ਦੇ ਦਰਮਿਆਨ ਮੈਚ ਖੇਡਿਆ ਜਾਣਾ, ਇਹ ਵੀ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣ। ਪੰਜ ਗਰਾਈ ਤੇ ਮੋਹਣਾ ਕਲੱਬ ਧੂਰਕੋਟ, ਕਿਸੇ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ, ਜਿਹੜੀ ਟੀਮ ਨੂੰ ਅਸੀਂ ਆਵਾਜ਼ ਦਿੰਦੇ ਕਿਰਪਾ ਕਰਕੇ ਜਲਦੀ ਨਾਲ ਪਹੁੰਚਿਆ ਕਰੇ। ਪੰਜ ਗਰਾਈ ਤੇ ਮੋਹਣਾ ਕਲੱਬ ਧੂਰਕੋਟ, ਬੁਰਜ ਹਰੀ ਤੇ ਰਾਮਾ। ਉਧਰ ਕਹਿੰਦੇ ਧੂਰਕੋਟ ਹੀ ਆ ਗੋਪੀ ਤੇ ਨਾਲ ਜੰਬੋ ਜੱਟ, ਜ਼ੋਰ ਦੀਆਂ ਤਾੜੀਆਂ ਮੇਰੇ ਵੀਰੋ ਇੰਟਰਨੈਸ਼ਨਲ ਕਬੱਡੀ ਖਿਡਾਰੀ ਬਲਜੀਤ ਸਿੰਘ ਦੀ, ਰਿੱਕੀ ਰਾਮਪੁਰੇ ਦੀ ਧਰਤੀ ਮੇਰੇ ਵੀਰੋ। ਖੇਡ ਕਬੱਡੀ ਦੇ ਮਹਾਨ ਪ੍ਰਮੋਟਰ ਰਿੱਕੀ ਰਾਮਪੁਰੇ ਵਾਲਾ, ਦੁਨੀਆਂ ਦਾ ਬੱਚਾ ਬੱਚਾ ਨਾਮ ਜਾਣਦਾ ਬਲਜੀਤ ਸਿੰਘ ਜੀ, ਸ਼ਰਮਾ ਜਲਾਲ ਜੀ ਪੁੱਜੇ ਨੇ, ਧੰਨਵਾਦ ਹੈ ਸ਼ਰਮਾ ਜੀ ਔਰ ਰੁਪਿੰਦਰ ਜਲਾਲ ਦੇ ਨਾਲ, ਕਹਿੰਦੇ ਭਰਾਵਾਂ ਵਾਲਾ ਪਿਆਰ ਹੈ। ਸਾਹਮਣੇ ਦੇਖੋ ਮਲਿਕ ਵਾਲਾ ਕਬੱਡੀ ਪਾ ਰਿਹਾ। ਪੰਜ ਗਰਾਈ ਦੀ ਟੀਮ ਪੁੱਜ ਜਾਵੇ, ਮੋਹਣਾ ਕਲੱਬ ਧੂਰਕੋਟ ਦੀ ਟੀਮ ਪੁੱਜ ਗਈ, ਕਹਿੰਦੇ ਵੀ ਮਲਿਕ ਜਗਰਾਓਂ ਦੇ ਏਰੀਏ ਦੀ ਟੀਮ ਹੈ ਮੇਰੇ ਵੀਰੋ, ਬਹੁਤ ਹੀ ਸੋਹਣਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ, ਤਾਂ ਵੀ ਬੈਰੋਕਿਆਂ ਵਾਲਾ ਨੌਜਵਾਨ ਕਬੱਡੀ ਮੈਦਾਨ ਦੇ ਵਿੱਚ ਮੇਰੇ ਵੀਰੋ ਨਾਲ। ਪੰਜ ਗਰਾਈ ਪਿੰਡ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜ ਜਾਵੇ। ਪੰਜ ਗਰਾਈ ਦੀ ਟੀਮ, ਰਾਜ ਭਾਗ ਸਾਹਿਬ ਇੱਥੇ ਰਹਿ ਜੂ, ਨਾਲ ਕਿਹੜਾ ਕੋਈ ਚਾਕੇ ਲੈ ਜੂ, 16 ਨੇ ਸਾਚੇ ਦੁਨੀਆਂ ਆਉਂਦੀ ਆ, ਬੰਦੇ ਨਾਲ ਕੋਈ ਨੀ ਜਾਂਦਾ ਮਿੱਤਰੋ ਕੇ ਇੱਜ਼ਤ ਜਾਂਦੀ ਹੈ, ਬੰਦੇ ਨਾਲ ਕੋਈ ਨੀ ਜਾਂਦਾ ਮਿੱਤਰੋ ਕੇ ਇੱਜ਼ਤ ਜਾਂਦੀ ਹੈ। ਵੱਡੀ ਇੱਜ਼ਤ ਦਿੱਤੀ ਹੈ ਗਤਿੰਦਰ ਸਿੰਘ ਪਤਾਸੇ ਨੂੰ, ਸੁੱਖਾ ਐਡਵੈਂਟਨ ਵਾਲਾ ਮੇਰੇ ਵੀਰੋ, ਨਾਲ ਕਹਿੰਦੇ ਵੀ ਸ਼ੀਰਾ ਮਾਡ ਟਰਾਂਟੋ ਵਾਲਿਆਂ ਨੇ ਬੁਲਟ ਦੇਣਾ ਮੇਰੇ ਵੀਰੋ, ਬੁਲਟ ਦੇਣਾ ਇਸ ਨੌਜਵਾਨ ਨੂੰ। ਹੁਣ ਦੇਖਦਾ ਵੀ ਮਲਿਕ ਦੀ ਧਰਤੀ ਦਾ ਗੱਭਰੂ ਪਾਉਂਦਾ ਹੋਇਆ ਕਬੱਡੀ ਹੈ। ਅੱਜ ਕਹਿੰਦੇ ਦੋ ਬੁਲਟਾਂ ਦੀਆਂ ਕਿੱਕਾਂ ਵੱਜਣੀਆਂ, ਇੱਕ ਮੀਨੀ ਵਾਲੇ ਪੀਤੋ ਨੂੰ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵੱਲੋਂ, ਹੈਰੀ ਨੰਗਲ ਜੀ ਟੋਰਾਂਟੋ ਵੱਲੋਂ ਬੁਲਟ ਦਿੱਤਾ ਜਾਣਾ, ਇੰਦਰਜੀਤ ਸਿੰਘ ਪਤਾਸੇ ਨੂੰ ਵੀ ਬੁਲਟ ਦਿੱਤਾ ਜਾਣਾ। ਆਪਣਾ ਸਾਡਾ ਵੀਰ ਸਟੇਜ ਦੇ ਸਾਹਮਣੇ ਪੁੱਜੇ, ਅਮਨ ਲੋਪੋ, ਲਓ ਸਾਹਮਣੇ ਦੇਖੋ ਨੌਜਵਾਨ ਗੱਭਰੂ ਬੈਰੂਕਿਆਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਕਬੱਡੀ ਮੈਦਾਨ ਜਰੀਏ ਤੱਕ ਰਹੇ ਹਾਂ। ਚਾਰ ਜਾਫੀ ਜਿਹੜੀਆਂ ਟੀਮਾਂ ਗਰਾਊਂਡ ਦੇ ਨਜ਼ਦੀਕ ਆ ਰਹੀਆਂ, ਪਲੀਜ਼ ਬਾਕਸ ਦੇ ਵਿੱਚ ਖਿਡਾਰੀ ਖੜਨ, ਦਰਸ਼ਕ ਵੀਰ ਨਾ ਗਰਾ ਇਹ ਬਾਕਸ ਦੇ ਵਿੱਚ ਆਉਣ, ਖਿਡਾਰੀਆਂ ਦੇ ਲਈ ਬਾਕਸ ਆਇਆ ਬਣਾਇਆ ਗਿਆ, ਜੇ ਆਪਾਂ ਇਹ ਬਾਕਸ ਦਰਸ਼ਕਾਂ ਨਾਲ ਭਰਤਾ ਤੇ ਖਿਡਾਰੀ ਗਰਾਊਂਡ 'ਚ ਆ ਜਾਣੇ, ਜੇ ਖਿਡਾਰੀ ਵੀ ਗਰਾਊਂਡ 'ਚ ਆ ਗਏ ਫਿਰ ਮੈਚਾਂ ਦਾ ਸਵਾਦ ਨਹੀਂ ਆਉਣਾ। ਸਾਡੀ ਹੱਥ ਬੰਨ ਕੇ ਬੇਨਤੀ ਹੈ ਦਰਸ਼ਕ ਵੀਰ ਬਾਕਸ ਦੇ ਵਿੱਚ ਨਾ ਖੜਨ। ਪੰਜ ਗਰਾਈ ਦੀ ਟੀਮ ਹੱਥ ਚੁੱਕੇ ਜੇਕਰ ਗਰਾਊਂਡ ਦੇ ਵਿੱਚ ਪੁੱਜ ਗਈ, ਪੰਜ ਗਰਾਈ ਧੂਰਕੋਟ ਦੀਆਂ ਟੀਮਾਂ ਦੇ ਨਾਲ ਮੈਚ ਖੇਡਿਆ ਜਾਣਾ, ਔਰ ਸਾਹਮਣੇ ਪਾਉਂਦਾ ਹੈ ਕਬੱਡੀ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਨਾਲ ਠਾਮੇ ਖੇਡੇ ਕਾਕਾ ਕਾਰੀ ਸਾਰੀ ਦਾ, ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜੀਪੁਰ ਦਾ ਜੀ, ਖਾਲੀ ਹੱਥ ਕਦੇ ਗਰਲਾਲ ਨਾ ਪਿੱਛੇ ਮੁੜਦਾ ਜੀ, ਬਾਜੇ ਖਾਨੇ ਜੰਮੇ ਹਰਜੀਤ ਬਰਾੜਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਸਰਦਾਰਾਂ ਦੇ ਪੁੱਤ ਕਬੱਡੀ ਖੇਡ ਰਹੇ ਹੈ, ਉੱਚੇ ਲੰਮੇ ਕਾਰ ਦੇ ਵਿੱਚ ਗੱਭਰੂ ਦੀ ਪਹਿਨਦੀ ਉਹ ਕਬੱਡੀ ਹੈ, ਜਿੱਥੇ ਮੇਰੇ ਵੀਰੋ ਦੁਨੀਆਂ ਦੇ ਮਹਾਨ ਕਬੱਡੀ ਕਮੈਂਟੇਟਰ ਪੁੱਜਿਆ ਰੁਪਿੰਦਰ ਜਲਾਲ ਵੱਲ, ਨਾਲ ਅਮਨ ਲੋਪੋ ਪੁੱਜਿਆ, ਨਾਲ ਇਕਬਾਲ ਗਾਲਬ ਦੀ ਧਰਤੀ ਦਾ ਪੁੱਜਿਆ ਹੋਇਆ, ਔਰ ਸਾਹਮਣੇ ਦੇਖਦਾ ਵੀ ਮੁਕਾਬਲਾ ਸਖ਼ਤ ਹੈ ਦੋਨੇ ਖਿਡਾਰੀਆਂ ਦੇ ਦਰਮਿਆਨ, ਬਹੁਤ ਹੀ ਤਕੜਾ ਜੱਫਾ ਲਾ ਕੇ ਅੰਕ ਮਲਿਕ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਉਧਰ ਕਹਿੰਦੇ ਮੱਲਣ ਦਾ ਬਾਜਾ ਵੀ ਪੁੱਜ ਗਿਆ, ਮਸ਼ਹੂਰ ਕਬੱਡੀ ਖਿਡਾਰੀ ਨੋਨਾ ਆਲੀਗਾਂ ਦੀ ਧਰਤੀ ਦਾ ਧੂਰਕੋਟ ਦੀ ਟੀਮ ਦੇ ਲਈ ਖੇਡੇਗਾ, ਉਹ ਖਿਡਾਰੀ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜੇ ਨੋਨਾ ਆਲੀਗਾਂ ਵਾਲਾ, ਉਹ ਵੀ ਸਾਡੀ ਬੇਨਤੀ ਉਸ ਵੀਰ ਨੂੰ ਇੱਕ ਮਿੰਟ ਤੋਂ ਪਹਿਲਾਂ ਗਰਾਊਂਡ ਦੇ ਨਾਲ ਜੁੜ ਜਾਵੇ।
पांच ग्राई ते मोड़ा कलाक धूरकुट नाली बुरजरी ते रामे पिंड दी टीम खुद देखता भी सामने ट्राई करता है बैरों के अंदर धरती का और दूसरे बंदे देखता भी पई हुई कबड्डी है लख लख की पैंती कबड्डी है कले कले गभरू ते रोह पूरा चढ़े कौन जाऊ भज कौन जाऊ फड़े लख लख की कबड्डी अज पाऊ कला कला मित्रों जेड़े जेड़े जाफी ने लाता जफा अज हो जो उन्हों की बल्ले बल्ले मित्रों हो जो उन्हों की बल्ले बल्ले मित्रों बाकी बल्ले बल्ले होनी है इस कबड्डी कप ते मेरे वीरो अज शाम तक पता लग जाना भी किड़े पासे दो मोटरसाइकिल जाएंगे मेरे वीरो ऐसे बड़े मान रखे है बड़े प्राइज रखे है लखों की खेली जा रही कबड्डी है सामने बैरोकियां की धरती का कदे खब्बी कदे सज्जी कदे बचकार बदल की कोशिश करता है सामने देखता भी नौजवान ट्राई करता है प्रंक जिहड़ा मेरे वीरो बंब दाते तिन दा दसदा भी तावी दे हिस्से जुड़ता है तावी नौजवान है कबड्डी मैदान दे विच मलक दी धरती दा करखा बिट्टू नौजवान है आ गभरू दी गल उधर देखो नौजवान मलक वाला अगली कबड्डी पाउण दे लई वधिया होया नोना आली क्या वाला खीड़ ग्राउंड दे विच पुज जावे नोना आली क्या वाला कि लैके कौन कदे नहीं हो गुरु नूं भलाई दा माण नहीं हो करीदा थोड़ी जी चढ़ाई दा उड्डे बिच असमाना पैर धरती ते टकाई दा लगदा नहीं पता उस सच्चे रब दा ला दे धरती ते नक भी तार ते सुखी दा गल्ला लिख दिया सच भी नोना आली क्या वाला ग्राउंड दे विच पुजे नाली टीम बुरजरी ते रामे दे खिलाड़ी ये भी आ जान अवतार सिंह जी बिट्टू जो कि साढ़े श्रीनगर दे आ माता ट्रांटो उन्हां दा वीर लाइव मैचां दा आनंद मार रहा इन्हां दे परिवार वालों 11,000 रुपए की सानू सहायता दित्ती गई आ अवतार सिंह बिट्टू जो कि साढ़े श्रीनगर दे जंपाला जो कि लुधियाने रहिंदे आ उन्हां दा वीर सुखजीत माता जो कि ट्रांटो मैचां दा लाइव आनंद मार रहे आ 11,000 रुपया साडी क्लब नूं सहायता दित्ती गई आ बहुत बहुत धन्नवाद करदे आ सामने देखना भी सिख सरदार गभरू है और अंग जिहड़ा मलक दे हिस्से जुड़दा होया अंग जिहड़ा मलक दे हिस्से जुड़दा होया अज मेरे वीरो 300.com दे राही लाइव टैलीकास्टर तक रहे साडे बाहर बैठे दर्शक भी मेरे वीरो मेरी बेनती नोना आली क्या धरती का जल्दी ना ग्राउंड दे आवे उहदा मैच है नोना आली क्या धरती का जल्दी ना ग्राउंड दे आ जावे उहदा अगला मैच खेडा जाना है धूरकुट दे खिलाड़ी नूं उड़ीक रहे है सामने देखदा भी वज्जी होई कैंची मलक की धरती कहिंदे भी जगराह एरिए दा जाफी मेरे वीरो खेड मैदान दे विच तकड़ा जफा लाउंदा होया कोई मुल नहीं पैंदा कारतूस चले दा लख लख दी कौडी जफा कल्ले कल्ले दा लख लख दी कौडी जफा कल्ले कल्ले दा अगले मैच दे लई मोहना क्लब धूरकुट दे पंज ग्राई बार माप हो जाण बुरज हरी ते रामे दीआं टीमां इह भी आ जाण माणू के गिल ते बुढ़ा क्लब बीले पिंड दीआं टीमां भी तैयारी करके ग्राउंड दे विच आ जाण गोल गोल पाड़ा विच खन्ने दो दिसदे चढ़ जांदा चा जदों खिडारी विच दिस के जद सदके जावां जिहने काढ़ी दी कढ़ी है खेडणी कबड्डी आ रु खेडणी कबड्डी है हुण देखदा भी बैरोकियां दी धरती दा लत्ती पिआ नाल कैंची वज गई जोर लग रिहा दोन्हें खिडारियां दा मेरे वीरो मनी धूड़ पिंड दा अज फैसले कर रिहा इस कबड्डी कप ते नूना अली कहिंदी दी धरती दा जल्दी ना ग्राउंड दे विच आवे मैच जिहड़ा समाप्त हो गया ले दसी भी नौजवान केड़ी टीम विनर है नोट करी भी धरमिया मलक दी टीम जिहड़ी चल देखो मैच दी विनर है जिहड़े साडे वीर लिख रहे है मलक दी टीम चल देखो मैच दी विनर टीम है मलक दी टीम विनर है ज्ञानी नोट आओ भी मैच जिहड़ा मोड़ा क्लब धूरकुट ते पंज ग्राईं दीआं टीमां दे दरम्यान खेडा जाणा है दोन्हें टीमां सेंटर लाइन ते आ जाण नाली लुप वाला अमन जिथे मेरी बात सुनता है तो साढ़े एंट्री गेट ते मिले उन्हां वीरां नूं जिथे भी मेरी बात सुनता अमन लुप वाला भाई शुरू करा दो जी मनी पंज ग्राईं ते मोहना क्लब धूरकुट दीआं टीमां दे दरम्यान खेडा जाणा है दोन्हें टीमां तैयारी कर लैण और नाली बुरज हरी ते रामा माणू के गिल ते बुढ़ा क्लब बीले दीआं टीमां दे दरम्यान जिहड़े अगले मैच खेडे जाणे आ मेरी बेनती सारियां टीमां दे लई जल्दी नाल ग्राउंड दे विच आ जाण जिहड़ा मैच ते आवेगा साडा वीर रविंदर जलाल वाला नौजवान वाहिगुरु जी का खालसा वाहिगुरु जी की फतेह तिना पातशाहियां दी चरणां दी शोभ प्राप्त धरती तख्त उपरा साहब दे विच अज कबड्डी दा वड्डा मेला लग्या होया है लख लख बार मुबारकबाद है इस नगर दे सारे ही पतवंते सज्जणां नूं इस नगर दे सारे ही NRI वीरां नूं समुचे इलाके दे बहुत वड्डे सहयोग दे नाल अज कहिंदे ने भी पहली पातशाही श्री गुरु नानक देव जी दी याद दे विच बणिया होया वड्डा खेड स्टेडियम मेरे वीरियो कि खेडां विचों खेड कबड्डी शान पंजाबियां दी
ਇਹਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ ਵਿੱਚ ਮੈਦਾਨ ਦੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ ਗੁਰੂ ਨਾਨਕ ਵੈਲਫੇਅਰ ਐਂਡ ਸਪੋਰਟਸ ਕਲੱਬ ਪਿੰਡ ਤਖਤੂਪਰਾ ਇੱਥੋਂ ਦੇ ਸਮੁੱਚੇ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਬਹੁਤ ਵੱਡਾ ਕਬੱਡੀ ਕੱਪ ਜਿਹੜਾ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਦੁਨੀਆਂ ਦੇ ਸੁਪਰ ਸਟਾਰ ਕਬੱਡੀ ਖਿਡਾਰੀ ਇਸ ਖੇਡ ਮੈਦਾਨ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰਨਗੇ ਔਰ ਪੂਰੀ ਦੁਨੀਆਂ ਜੁੜੀ ਬੈਠੀ ਹੈ। ਕਬੱਡੀ 365.com ਦੇ ਜ਼ਰੀਏ ਕਈ ਦਰਸ਼ਕ ਵੀਰਾਂ ਨੂੰ ਕਹਿੰਦੇ ਪਿਛਲੇ ਸਾਲ ਇਸ ਟੂਰਨਾਮੈਂਟ ਦੇ ਵਿੱਚ ਵੇਖਣ ਨੂੰ ਜਗ੍ਹਾ ਨਹੀਂ ਮਿਲੀ ਕਿਉਂਕਿ ਸਟੇਡੀਅਮ ਮੇਰੇ ਵੀਰੋ ਪਹਿਲਾਂ ਹੀ ਜਿਹੜਾ ਬਹੁਤ ਭਰ ਚੁੱਕਿਆ। 10 ਵਜੇ ਦੇ ਨਾਲ ਹੀ ਜਿਹੜਾ ਇਹ ਟੂਰਨਾਮੈਂਟ ਹੈ ਮੇਰੇ ਵੀਰੋ ਸਟੇਡੀਅਮ ਜਿਹੜਾ ਭਰ ਜਾਂਦਾ ਹੈ। ਅੱਜ ਜਿਹੜਾ ਕਬੱਡੀ 365.com ਨੇ ਸਪੈਸ਼ਲ ਜਿਹੜੀ ਵੱਡੀ ਸਕਰੀਨ ਲਾਈ ਹੋਈ ਹੈ ਬਾਹਰ ਜਿੰਨਾ ਇਕੱਠ ਕਹਿੰਦੇ ਨੇ ਵੀ ਇੱਥੇ ਹੈ ਉਦੋਂ ਥੋੜਾ ਇਕੱਠ ਮੇਰਾ ਖਿਆਲ ਆ ਵੀ ਘੱਟ ਹੋਣਾ ਬਾਹਰ ਜਿਹੜੇ ਦਰਸ਼ਕ ਵੀਰ ਖੇਡ ਕਬੱਡੀ ਦਾ ਆਨੰਦ ਮਾਣ ਰਹੇ ਹੈ। ਇੱਕ ਪਾਸੇ ਪੰਜ ਗ੍ਰਾਈਂ ਦੀ ਟੀਮ ਖੇਤਾਂ ਵਾਲੀ ਸਾਈਡ ਔਰ ਦੂਸਰੇ ਪਾਸੇ ਗੁਰਦੁਆਰਾ ਸਾਹਿਬ ਵਾਲੀ ਸਾਈਡ ਉਸ ਮਹਾਨ ਕਬੱਡੀ ਖਿਡਾਰੀ ਦੀ ਯਾਦ ਵਿੱਚ ਬਣੀ ਹੋਈ ਟੀਮ ਮੇਰੇ ਵੀਰੋ ਮੋਹਣਾ ਕਲੱਬ ਧੂਰਕੋਟ ਪਹਿਲੀ ਰੇਡ ਕਹਿੰਦੇ ਇਸ ਵੇਲੇ ਨੌਜਵਾਨ ਸੋਨੀ ਧੂਰਕੋਟ ਵਾਲਾ ਪਾ ਰਿਹਾ ਤੇ ਪੁਆਇੰਟ ਰੇਡਰ ਦੇ ਹਿੱਸੇ ਜੱਜ ਰਿਹਾ। ਲਓ ਤਕੜਾ ਮੈਚ ਇਸ ਵੇਲੇ ਖੇਡ ਕਬੱਡੀ ਮੈਦਾਨ ਜ਼ਰੀਏ ਖੇਡਿਆ ਜਾ ਰਿਹਾ। ਮੋਹਣਾ ਕਲੱਬ ਧੂਰਕੋਟ ਵਰਸਿਜ ਪੰਜ ਗ੍ਰਾਈ ਦੀਆਂ ਟੀਮਾਂ ਦੇ ਦਰਮਿਆਨ ਹੈ। ਸਿੱਖ ਸਰਦਾਰ ਗੱਭਰੂ ਇੱਧਰ ਜੇ ਆਪਾਂ ਜਾਫੀਆਂ ਦੇ ਵਿੱਚ ਦੇਖੀਏ ਇੱਕ ਪਾਸੇ ਨੌਜਵਾਨ ਗੱਭਰੂ ਗੋਪੀ ਧੂਰਕੋਟ ਰਣਸੀ ਦੀ ਧਰਤੀ ਦਾ ਸਰਦਾਰ ਜਗਰੂਪ ਸਿੰਘ ਦਾ ਪੁੱਤਰ ਦੁਨੀਆਂ ਦਾ ਚਹੇਤਾ ਖਿਡਾਰੀ ਪਰ ਆ ਨੌਜਵਾਨ ਖਿਡਾਰੀ ਨੇ ਵੀ ਕਹਿੰਦੇ ਲੰਮੇ ਸਮੇਂ ਤੋਂ ਖੇਡ ਕਬੱਡੀ ਮੈਦਾਨਾਂ ਦੇ ਵਿੱਚ ਚਰਚਾ ਕਰਵਾ ਕੇ ਰੱਖੀ ਆ। ਲਾਖ ਧੂਰਕੋਟੀ ਇਸ ਵੇਲੇ ਜੇ ਲਾਊ ਯਫਾ ਤਾਂ ਜੈਲਾ ਧੂਰਕੋਟੀ ਫਿਜਰ ਦੇ ਇਸ ਵੇਲੇ ਕਬੱਡੀ ਪਾ ਰਹੇ ਮੇਰੇ ਵੀਰੋ ਦੀਪ ਇਸ ਨੌਜਵਾਨ ਨੂੰ ਵੀ ਮਿੰਟੂ ਸਰਪੰਚ ਉਹਨਾਂ ਵੱਲੋਂ ਮੋਟਰਸਾਈਕਲ ਦੇ ਮਾਣ ਸਨਮਾਨ ਦਿੱਤੇ ਜਾਣਗੇ। ਉਧਰ ਕਹਿੰਦੇ ਭਲੂਰ ਦੇ ਕਬੱਡੀ ਕੱਪ ਤੇ ਨੌਜਵਾਨ ਸ਼ੇਰਬਾਜ ਸਿੰਘ ਬਾਜੇ ਮੱਲਣ ਵਾਲੇ ਨੂੰ ਬੁਲਟ ਮੋਟਰਸਾਈਕਲ ਦੇ ਮਾਣ ਸਨਮਾਨ ਦਿੱਤੇ ਜਾਣੇ ਹੈ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਪੰਜ ਗ੍ਰਾਈ ਦੀ ਟੀਮ ਵੱਲੋਂ ਜਿਸ ਨਗਰ ਦੇ ਇੰਦਰ ਵਰਗੇ ਮਹਾਨ ਕਬੱਡੀ ਖਿਡਾਰੀ ਉਸ ਤੋਂ ਬਾਅਦ ਕਹਿੰਦੇ ਸਿਕੰਦਰ ਵਰਗਿਆਂ ਦਾ ਪਿੰਡ ਹੈ ਜਲੰਧਰ ਸਿੰਘ ਸਿੱਧੂ ਹੋਣੀ ਖੇਡ ਕਬੱਡੀ ਨੂੰ ਪ੍ਰਮੋਟ ਕਰਦੇ ਹੈ। ਆ ਜਾਫੀ ਦੀ ਧੁੰਮ ਹੈ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਦਾ ਨੋਨਾ ਆਲੀਕੇ ਵਾਲਾ ਮੇਰੇ ਵੀਰੋ। ਉਧਰ ਮਨੀ ਤੂੜ ਦਾ ਫੈਸਲਾ ਹੋਇਆ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਇੱਧਰ ਸੁੱਖਾ ਧਾਲੀਵਾਲ ਜੀ ਪ੍ਰਧਾਨ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਮੇਰੇ ਵੀਰੋ ਪਹੁੰਚੇ ਹੋਈਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੂੰ ਇੱਥੇ ਪੁੱਜਣ ਤੇ ਜੀਆਂ ਨੂੰ ਆਖਦੇ ਹੈ ਤੇ ਨਾਲ ਧੰਨਵਾਦ ਵੀ ਕਰਦੇ ਆ ਜਿਹੜੇ ਪਿੰਡ ਦੇ ਐਨਆਰਆਈ ਵੀਰਾਂ ਨੇ ਵੱਡਾ ਸਹਿਯੋਗ ਦਿੱਤਾ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜੇ ਮੇਰੇ ਵੀਰੋ ਕਬੱਡੀ ਕੱਪ ਹੁੰਦੇ ਹੈ ਕਬੱਡੀ ਦੇ ਟੂਰਨਾਮੈਂਟ ਕਰਵਾਏ ਜਾਂਦੇ ਹੈ। ਵੈਰੋਕੇ ਦਾ ਕਾਲਾ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ। ਉਧਰ ਧੂਰਕੋਟ ਰਣਸੀ ਦਾ ਨੌਜਵਾਨ ਗੋਪੀ ਮਹਾਨ ਜਾਫੀ ਮੇਰੇ ਵੀਰੋ ਕਦੇ ਕਹਿੰਦੇ ਗਾਮੇ ਉਹਨਾਂ ਨੇ ਤਕੜੀ ਕਬੱਡੀ ਖੇਡੀ ਹੈ ਕਦੇ ਮੇਰੇ ਵੀਰੋ ਗੱਲ ਇਹਨਾਂ ਨੌਜਵਾਨਾਂ ਦੀ ਹੋਈ ਹੈ। ਇੱਧਰ ਤਾਂਬਾ ਵੀ ਉੱਚੇ ਤੌਰ ਤੇ ਪੁੱਜਿਆ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਹੈ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਮੇਰੇ ਵੀਰੋ ਇਸ ਵੇਲੇ ਵੀਰ ਸਿਓ ਕਹਿੰਦੇ ਪਹਿਲਵਾਨਾਂ ਕੋਲੇ ਪ੍ਰੈਕਟਿਸ ਕੀਤੀ ਹੈ ਇਸ ਨੌਜਵਾਨ ਕਬੱਡੀ ਖਿਡਾਰੀ ਨੇ। ਉਧਰ ਮੁਕਾਬਲਾ ਸਖਤ ਹੈ ਤੇ ਪੁਆਇੰਟ ਵੀਰ ਸਿੰਘ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇੱਧਰ ਬੁਰਜ ਹਰੀ ਸਿੰਘ ਦੀ ਟੀਮ ਮਹਾਨ ਕਬੱਡੀ ਖਿਡਾਰੀ ਡਿੱਪੀ ਵੀ ਮੇਰੇ ਵੀਰੋ ਆਪਣੀ ਟੀਮ ਨੂੰ ਲੈ ਕੇ ਪੁੱਜਿਆ ਸਰਪੰਚ ਵਰਗੇ ਮਾਉੜ ਵਰਗੇ ਖਿਡਾਰੀ ਹੈ। ਰਾਮੇ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਏ। ਰਾਮੇ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਵੇ। ਇੱਧਰ ਕਬੱਡੀ ਖੇਡ ਮੈਦਾਨ ਦੇ ਵਿੱਚ ਪੰਜ ਗ੍ਰਾਈ ਦੀ ਟੀਮ ਵੱਲੋਂ ਉਧਰ ਕਹਿੰਦੇ ਸੋਨੀ ਭਲਵਾਨ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਫੜਿਆ ਹੋਇਆ ਗੁੱਟ ਹੈ ਚੱਪਾ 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 ਚਰਖਾ ਚੱਲਣ ਵਾਲੀ ਗੱਲ ਹੈ। ਇੱਧਰ ਵੇਖਦਾ ਵੀ ਮੁਕਾਬਲਾ ਕਿਹਦੇ ਹਿੱਸੇ ਮੇਰੇ ਵੀਰੋ ਪੁਆਇੰਟ ਕਿਹਦੇ ਹਿੱਸੇ ਜੁੜਨਾ। ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਬੱਸੀਆਂ ਦਾ ਸੰਦੀਪ ਕਬੱਡੀ ਦਾ ਸਟਾਰ ਜਾਫੀ ਹੈ ਨਾਲ ਗੁਰਪ੍ਰੀਤ ਸਿੰਘ ਗੋਰੂ ਬੁਰਜ ਹਰੀ ਸਿੰਘ ਦਾ ਮੇਰੇ ਵੀਰੋ ਇਹ ਖਿਡਾਰੀ ਉਧਰ ਦੇਖੋ ਨੌਜਵਾਨ ਗੱਭਰੂ ਹਰਭਜਨ ਸਿੰਘ ਸੋਨੀ
ਧੂਰਕੋਟ ਰਣਸੀ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਪੰਜ ਗ੍ਰਾਈ ਦੀ ਧਰਤੀ ਦੇ ਨਾਉਜਨ ਸਿੱਖ ਸਰਦਾਰ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ ਲੱਖਾਂ ਚੋਂ ਪਛਾਣਿਆ ਜਾਊ ਤੇਰਾ ਖਾਲਸਾ ਚਾਰ ਜਾਫੀ ਹੈ ਸੋਨੀ ਭਲਵਾਨ ਨਾਲ ਕਹਿੰਦੇ ਨੋਨਾ ਅਲੀ ਕਹਿੰਦਾ ਲੱਖ ਧੂਰਕੋਟੀ ਆ ਗੁਰਪ੍ਰੀਤ ਸਿੰਘ ਗੋਪੀ ਨੂੰ ਦੁਨੀਆਂ ਦਾ ਬੱਚਾ ਬੱਚਾ ਜਾਣਦਾ ਜਿਹੜਾ ਜਾਫੀ ਲਾਊ ਜਫਾ ਯਾਲਾ ਧੂਰਕੋਟੀ ਆਖ ਰਿਹਾ ਵੀ ਇੱਕ ਸੌ ਦਾ ਮਾਣ ਸਨਮਾਨ ਹੋਣਾ ਲਓ ਨੋਨਾ ਇੱਕ ਭੈਣੀ ਬੜਿੰਗਾਂ ਦਾ ਕਬੱਡੀ ਜੱਗ ਦਾ ਮਹਾਨ ਹੈ ਮੇਰੇ ਵੀਰੋ ਇੱਧਰ ਅਲੀ ਕਿਆਂ ਵਾਲਾ ਲੈ ਵੀ ਜਲਾਲ ਵਾਲਿਆ ਕਰੀ ਗੱਲ ਪੁਲਿਸ ਮੁਲਾਜ਼ਮਾਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਆਪਾਂ ਤੁਰ ਫਿਰ ਕੇ ਥੋੜਾ ਗੇੜਾ ਦੇਈਏ ਕਿਉਂਕਿ ਦਰਸ਼ਕ ਵੀਰ ਆ ਜਿਹੜੇ ਜਾਲ ਨੂੰ ਬੜਾ ਧੱਕ ਰਹੇ ਹੈ ਜੇ ਇਸੇ ਤਰ੍ਹਾਂ ਪੰਜ ਦਸ ਮਿੰਟ ਹੋਰ ਧੱਕਦੇ ਰਹੇ ਤਾਂ ਜਿਹੜਾ ਜਾਲ ਆ ਉਹ ਟੁੱਟ ਜਾਣਾ ਸਾਰੇ ਦਰਸ਼ਕਾਂ ਨੇ ਗਰਾਊਂਡ ਦੇ ਵਿੱਚ ਆ ਜਾਣਾ ਹੱਥ ਬੰਨ ਕੇ ਬੇਨਤੀ ਆ ਦਰਸ਼ਕ ਵੀਰੋ ਆਪਾਂ ਸ਼ਾਮ ਤੱਕ ਜਿਹੜੇ ਮੈਚਾਂ ਦਾ ਨਜ਼ਾਰਾ ਲੈਣਾ ਇਸ ਖੇਡ ਮੈਦਾਨ ਦੇ ਵਿੱਚੋਂ ਪਰ ਹੱਥ ਬੰਨ ਕੇ ਬੇਨਤੀ ਕਰਦੇ ਹੈ ਵੀ ਥੋੜਾ ਥੋੜਾ ਜਾਲ ਦੇ ਉੱਤੇ ਭਾਰ ਨਾ ਦਿਓ ਤਾਂ ਬੜੀ ਵਧੀਆ ਗੱਲ ਹੋਵੇਗੀ ਅਮਨਾ ਲੋਪੋ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ ਉਹ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚੇ ਅਮਨਾ ਲੋਪੋ ਵਾਲਾ ਜਲਦੀ ਦੇ ਨਾਲ ਲੈ ਵੀ ਗੱਬਰ ਸਾਊਂਡ ਥੋੜੀ ਆਵਾਜ਼ ਦੀ ਭਾਰੀ ਜੀ ਕਰਦੇ ਫੇਰ ਸਵਾਦ ਆਉਣਾ ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਮੇਰੇ ਵੀਰੇ ਕਬੱਡੀ ਪੈ ਚੁੱਕੀ ਹੈ ਐਨ ਕਹਿੰਦੇ ਖਚਾ ਖਚ ਭਰਿਆ ਹੋਇਆ ਖੇਡ ਸਟੇਡੀਅਮ ਹੈ ਪੰਜਾਬ ਦਾ ਕਹਿੰਦੇ ਪ੍ਰਸਿੱਧ ਮੇਲਾ ਹੈ ਪੰਜਾਬ ਦਾ ਪ੍ਰਸਿੱਧ ਟੂਰਨਾਮੈਂਟ ਹੈ ਤਖਤੂਪੁਰਾ ਸਾਹਿਬ ਦੀ ਧਰਤੀ ਦਾ ਮੇਰੇ ਵੀਰੇ ਕਹਿੰਦੇ ਗੁਰੂਆਂ ਦੇ ਚਰਨ ਪਏ ਹੈ ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਵੇਲੇ ਪੰਜ ਗ੍ਰਾਈ ਦੀ ਟੀਮ ਦਾ ਉਧਰ ਕਹਿੰਦੇ ਆਲੀ ਕੇ ਵਾਲਾ ਨਹਾਉਣਾ ਇਸ ਵੇਲੇ ਮੇਰੇ ਵੀਰੇ ਆਜ਼ਾਦ ਕਬੱਡੀ ਕਲੱਬ ਦੇ ਲਈ ਖੇਡਦਾ ਪਰ ਅੱਜ ਧੂਰਕੋਟ ਰਣਸੀਂਹ ਦੀ ਟੀਮ ਦੇ ਲਈ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੁੜ ਰਿਹਾ ਹੈ ਰਿੱਕੀ ਰਾਮਪਰੇ ਹੁਣੀ ਚੇਚੇ ਤੌਰ ਤੇ ਪੁੱਜੇ ਹੋਏ ਹੈ ਨਾਲ ਕਾਬਲ ਗਿੱਲ ਜੀ ਯੂਐਸਏ ਤੋਂ ਮੇਰੇ ਵੀਰੇ ਉਹ ਵੀ ਚੇਚੇ ਤੌਰ ਤੇ ਪੁੱਜੇ ਹੈ ਰਾਜੂ ਲਲਤ ਹੋਣੀ ਸੇਵਕ ਫਰੀਕੇ ਹੋਣੀ ਨਾਲ ਬਿੰਦਰ ਪੱਧਰੀ ਹੋਣੀ ਸਾਡੇ ਵੀਰ ਸਾਰੇ ਚੇਚੇ ਤੌਰ ਤੇ ਪੁੱਜੇ ਹੋਏ ਹੈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਉੱਥੇ ਕਬੱਡੀ ਦਾ ਸਟਾਰ ਤਾਊ ਤੋਗਾ ਵਾਲੀ ਆ ਕਾਲਾ ਪਰਮਜੀਤਪੁਰੇ ਦਾ ਜਲਾਲਪੁਰ ਦਾ ਪਾਲਾ ਮੇਰੇ ਵੀਰੋ ਦੁਨੀਆਂ ਦੇ ਮਹਾਰਥੀ ਅੱਜ ਸਮੇਂ ਸਮੇਂ ਤੇ ਇਸ ਗਰਾਊਂਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਨਾਲ ਕਹਿੰਦੇ ਭਿੰਦਾ ਬਾਕਸਰ ਪੁੱਜਿਆ ਸੰਧੂ ਚੱਠਿਆਂ ਦਾ ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਧੂਰਕੋਟ ਰਣਸੀਂਹ ਦਾ ਗੋਪੀ ਜੇ ਜੱਫਾ ਵਧੀਆ ਲੱਗਿਆ ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ ਕਿਉਂਕਿ ਇਸ ਖਿਡਾਰੀ ਦਾ ਵੀ ਨਾਂ ਚੱਲਣ ਵਾਲੀ ਗੱਲ ਹੈ ਕਦੇ ਸਾਊਥ ਹਾਲ ਦੀ ਟੀਮ ਦੇ ਲਈ ਕਦੇ ਕਹਿੰਦੇ ਇੰਟਰਨੈਸ਼ਨਲ ਕਬੱਡੀ ਕਲੱਬ ਕੈਲਗਰੀ ਦੀ ਟੀਮ ਦੇ ਲਈ ਮੇਰੇ ਵੀਰੋ ਇਸ ਨੌਜਵਾਨ ਨੇ ਜੱਫੇ ਲਾਏ ਹੈ ਇਹ ਹੈ ਗੁਰਪ੍ਰੀਤ ਸਿੰਘ ਢਾਲੀਵਾਲ ਮੇਰੇ ਵੀਰ ਢਾਲੀਵਾਲ ਪਰਿਵਾਰ ਦਾ ਗੋਪੀ ਲਾ ਤਕੜਾ ਜੱਫਾ ਇਸ ਵੇਲੇ ਪੁਆਇੰਟ ਜੋੜ ਰਿਹਾ ਗੁਰਪ੍ਰੀਤ ਸਿੰਘ ਨੀਲੇ ਹੋਣਾ ਦਾ ਪਿੰਡ ਹੈ ਕੈਲਗਰੀ ਦੇ ਵਿੱਚ ਵੱਡਾ ਬਿਜਨਸ ਸਾਹਮਣੇ ਬੈਠੇ ਹੈ ਇੱਧਰ ਨੌਜਵਾਨ ਬਿੰਦਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਉਧਰ ਖਾਈ ਵਾਲਾ ਕੌਰਾ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਉਹ ਵੀ ਚੇਚੇ ਤੌਰ ਤੇ ਪੁੱਜਿਆ ਹੋਇਆ ਬਿੰਦਰੂ ਧੂਰਕੋਟ ਰਣਸੀਂਹ ਦਾ ਮੇਰੇ ਵੀਰੇ ਕਬੱਡੀ ਪਾ ਰਿਹਾ ਮੋਹਣੇ ਦੀਆਂ ਯਾਦਾਂ ਨੇ ਸਵਰਗਵਾਸੀ ਅਜਮੇਰ ਸਿੰਘ ਢਾਲੀਵਾਲ ਦੀਆਂ ਯਾਦਾਂ ਨੇ ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਸ਼ੇਰਬਾਦ ਸਿੰਘ ਬਾਜਾ ਲੈ ਵੀ 365 ਵਾਲਿਆ ਇੱਧਰ ਦਰਸ਼ਕ ਵੀਰਾਂ ਨੂੰ ਅੱਜ ਸਵਾਦ ਆ ਜੇ ਜਿਹੜੇ ਬਾਹਰ ਬੈਠੇ ਹੈ ਮੇਰਾ ਖਿਆਲ ਆ ਵੀ 500 ਜਿਹੜਾ ਦਰਸ਼ਕ ਹੈ ਉਹ ਬਾਹਰ ਬੈਠਾ ਨਜ਼ਾਰਾ ਲੈ ਰਿਹਾ ਖੇਡ ਕਬੱਡੀ ਦਾ ਵੱਡੀ ਸਕਰੀਨ ਦੇ ਜ਼ਰੀਏ ਅੱਜ ਤੇ ਕਹਿੰਦੇ ਕਈ ਟੂਰਨਾਮੈਂਟਾਂ ਨੂੰ ਇਕੱਠ ਦੇ ਵਿੱਚ ਮਾਤ ਪਾ ਦਿੱਤੀ ਹੈ ਕਈ ਕਬੱਡੀ ਕੱਪਾਂ ਨੂੰ ਮੇਰੇ ਵੀਰੇ ਅੱਜ ਦੇ ਇਸ ਟੂਰਨਾਮੈਂਟ ਨੇ ਮਾਤ ਪਾ ਦਿੱਤੀ ਹੈ ਕਿਉਂਕਿ ਤਖਤੂਪੁਰਾ ਸਾਹਿਬ ਦੀ ਧਰਤੀ ਮੇਰੇ ਵੀਰੋ ਗੁਰੂਆਂ ਦੀ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ ਹੈ ਇੱਥੇ ਕਹਿੰਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਵਾਹਿਗੁਰੂ ਦੀ ਮਿਹਰ ਹੈ ਮੇਰੇ ਵੀਰੋ ਇੱਧਰ ਆਪਾਂ ਵੇਖੀਏ ਖੇਡ ਮੈਦਾਨ ਦੇ ਵਿੱਚ ਕਬੱਡੀ ਇਸ ਨੌਜਵਾਨ ਦੀ ਅਮਨਾ ਲੋਪੋ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ ਉਹ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ ਅਮਨਾ ਲੋਪੋ ਵਾਲਾ ਸਾਡਾ ਵੀਰ ਸੁੱਖੇ ਢਾਲੀਵਾਲ ਉਹਨਾਂ ਦੇ ਨਾਲ ਆ ਕੇ ਸੰਪਰਕ ਕਰੇ ਉਧਰ ਮੋਹਣੇ ਹੋਣੀ ਐਡਮਿੰਟਨ ਤੋਂ ਸੈਂਡੀ ਮਾਨ ਹੋਣੀ ਅਮਰੀਕ ਖਾੜੇ ਹੋਣੀ ਕੈਲ ਤੂਰ ਹੋਣੀ ਸਾਰੇ ਵੀਰ ਜੁੜੇ ਬੈਠੇ ਹੈ ਖੇਡ ਕਬੱਡੀ ਦਾ ਆਨੰਦ ਮਾਣ ਰਹੇ ਹੈ ਧੂਰਕੋਟ ਰਣਸੀਂਹ ਮੋਹਣਾ ਕਲੱਬ ਦੀ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਰਹੀ ਹੈ ਧੂਰਕੋਟ ਮੋਹਣਾ ਕਲੱਬ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ ਅਗਲਾ ਮੈਚ ਆਰਾਮਾ ਤੇ ਬੁਰਜ ਹਰੀ ਇੱਧਰ ਕਹਿੰਦੇ ਹਿੰਦਰੀ ਵੀ ਆਸਟ੍ਰੇਲੀਆ ਤੋਂ ਪੁੱਜਿਆ ਨੌਜਵਾਨ ਮਹਾਨ ਕਬੱਡੀ ਖਿਡਾਰੀ ਆਸਟ੍ਰੇਲੀਆ ਜਾ ਵਸਿਆ ਵਾਹਿਗੁਰੂ ਦੀ ਮਿਹਰ ਹੈ ਇਹਨਾਂ ਖੇਡ ਮੈਦਾਨਾਂ ਵਿੱਚ ਤਕੜੀ ਕਬੱਡੀ ਖੇਡੀ ਹੈ ਉਧਰ ਸੰਦੀਪ ਬੱਸੀਆਂ ਵਾਲਾ ਮੇਰੇ ਵੀਰੋ ਇਸ ਨੌਜਵਾਨ ਨੇ ਕਹਿੰਦੇ ਇਸ ਸਾਲ ਇੰਗਲੈਂਡ ਦੀ ਬਾਰਕਿੰਗ ਕਬੱਡੀ ਕਲੱਬ ਦੇ ਲਈ ਬਹੁਤ ਤਕੜੀ ਕਬੱਡੀ ਖੇਡੀ ਹੈ ਨਾਲ ਪਿੱਛੇ ਪਿੱਛੇ ਵੇਖਦਾ ਵੀ ਗੁਰਪ੍ਰੀਤ ਸਿੰਘ ਗੋਰੂ ਬੁਰਜ ਵਾਲਾ ਨਾਲ ਡਿੱਪੀ ਵਰਗੇ ਖਿਡਾਰੀ ਡਿੱਪੀ ਨੇ ਪਿਛਲੇ ਸਾਲ ਕਹਿੰਦੇ ਮੋਟਰਸਾਈਕਲਾਂ ਦੀ ਏਜੰਸੀ ਲਾਉਣ ਵਾਲੀ ਗੱਲ ਕਰ ਦਿੱਤੀ ਸੀ ਘਰੇ ਉਹ ਖਿਡਾਰੀ ਵੀ ਅੱਜ ਪੁੱਜਿਆ ਹੋਇਆ ਨਾਲ ਕਬੱਡੀ ਦੇ ਸਾਰੇ ਸਟਾਰ ਮੇਰੇ ਵੀਰੇ ਜਿਹੜੇ ਸਮੇਂ ਸਮੇਂ ਤੇ ਪੁੱਜਣ ਜਾ ਰਹੇ ਹੈ
ਇਹ ਤਾਤੂਪੁਰਾ ਸਾਹਿਬ ਦਾ ਟੂਰਨਾਮੈਂਟ ਪੂਰੀ ਦੁਨੀਆ ਦੇ ਵਿੱਚ ਫੇਮਸ ਹੋ ਗਿਆ। ਵਾਹਿਗੁਰੂ ਦੀ ਅਪਾਰ ਕਿਰਪਾ ਮੇਰੇ ਵੀਰਿਓ। ਇੱਥੇ ਕਹਿੰਦੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ ਮੱਥਾ ਟੇਕਣ ਦੇ ਲਈ, ਆਪਣਾ ਮੇਰੇ ਵੀਰਿਓ ਮਾਘੀ ਨਹਾਉਣ ਦੇ ਲਈ ਮੇਰੇ ਵੀਰਿਓ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ, ਪੂਰੀ ਦੁਨੀਆ ਦੇ ਵਿੱਚ ਚਰਚਾ ਹੈ। ਆਓ ਕੁਲਵਿੰਦਰ ਸਿੰਘ ਜੀ ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ ਉਹ ਸਟੇਜ ਤੇ ਪੁੱਜ ਜਾਣ। ਕੁਲਵਿੰਦਰ ਸਿੰਘ ਜੀ ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ ਉਹ ਸਟੇਜ ਤੇ ਪਹੁੰਚ ਜਾਣ। ਉਧਰ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਰਿੱਕੀ ਰਾਮਪੁਰਾ ਜੀ ਔਰ ਨਾਲ ਕਾਬਲ ਗਿੱਲ ਹੋਣੀ ਬਾਰੇ ਵਾਲੀਆਂ ਟੋਨਾ ਉਚੇਚੇ ਤੌਰ ਤੇ ਪੁੱਜਿਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਰਾਜੂ ਲੜ ਤੋਂ ਨਾਲ ਸੇਵਕ ਤਰੀਕੇ ਸਾਰੇ ਸਤਿਕਾਰਯੋਗ ਵੀਰ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਰਾਮਾ ਵਰਸਿਜ ਬੁਰਜ ਹਰੀ ਸਿੰਘ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਰਾਮਾ ਵਰਸਿਜ ਬੁਰਜ ਹਰੀ ਸਿੰਘ। ਉਧਰ ਅਗਲਾ ਮੈਚ ਜਿਹੜੇ 75 ਕਿਲੋ ਦੇ ਸੈਮੀ ਫਾਈਨਲ ਮੈਚ ਖੇਡੇ ਜਾਣੇ ਆ, ਦੀਵਾਨੇ ਤੇ ਚੱਕ ਭਾਈ ਕਾ ਲੋਪੋ ਤੇ ਮਾਣੂ ਕੇ ਗਿੱਲ, ਇਹ ਵੀ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਤਿਆਰ ਰਹਿਣ। ਦੀਵਾਨੇ ਤੇ ਚੱਕ ਭਾਈ ਕਾ ਲੋਪੋ ਤੇ ਮਾਣੂ ਕੇ ਗਿੱਲ, ਇਹ ਟੀਮਾਂ ਜਿਹੜੀਆਂ ਤਿਆਰ ਵਰ ਤਿਆਰ ਰਹਿਣ। ਬਿੱਟੂ ਸੈਦੋਗੇ ਵਾਲਾ, ਤਾਰੀ ਹਿੰਮਤਪੁਰੇ ਵਾਲਾ ਤੇ ਨਾਲ ਕਹਿੰਦੇ ਸਾਡਾ ਯਾਰ ਤਾਰਾ ਕਿਸ਼ਨਪੁਰੇ ਵਾਲਾ ਮੇਰੇ ਵੀਰੇ, ਇਸ ਨੌਜਵਾਨ ਨੂੰ ਵੀ ਲੀਲਾ ਦੇ ਕਬੱਡੀ ਕੱਪ ਤੇ ਮੋਟਰਸਾਈਕਲ ਦੇ ਮਾਨ ਸਨਮਾਨ ਦਿੱਤੇ ਜਾਣਗੇ ਆਜ਼ਾਦ ਕਬੱਡੀ ਕਲੱਬ ਵੱਲੋਂ। ਇੱਧਰ ਬਾਬਾ ਜੀ ਸਿੰਦਰ ਸਿੰਘ ਜੀ ਅਰਦਾਸੇ ਵਾਲੇ ਲੰਗਿਆਣੇ ਵਾਲੇ ਬਾਬਾ ਜੀ ਜਿਹੜੇ ਇੰਨੀ ਠੰਡ ਦੇ ਵਿੱਚ ਵੀ ਪਾਣੀ ਦੀ ਸੇਵਾ ਕਰ ਰਹੇ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰੀ ਬੇਨਤੀ ਅਗਲੇ ਮੈਚ ਦੀਆਂ ਟੀਮਾਂ ਮਾਣੂ ਕੇ ਗਿੱਲ ਤੇ ਬਾਬਾ ਬੁੱਢਾ ਕਲੱਬ ਵੀਲਾ, ਬਾਬਾ ਬੁੱਢਾ ਕਲੱਬ ਵੀਲੇ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਮਾਣੂ ਕੇ ਗਿੱਲ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਏ ਮਾਣੂ ਕੇ ਗਿੱਲ। ਇੱਧਰ ਕਬੱਡੀ ਇੱਧਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆ ਜਾਫੀ ਕਹਿੰਦੇ ਚੰਨਾ ਭੇਟਾਂ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਭੇਟਾ ਪਿੰਡ ਕਹਿੰਦੇ ਰਾਣੇ ਹੋਣਾ ਦਾ ਪਿੰਡ ਹੈ, ਸਰਦਾਰੀ ਟੀਵੀ ਚਲਾਉਂਦੇ ਆ ਟੋਰਾਂਟੋ ਦੇ ਵਿੱਚ ਮੇਰੇ ਵੀਰਿਓ। ਉਸੇ ਪਿੰਡ ਦਾ ਆ ਜਾਫੀ ਲਾਂਗੜੀਆਂ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਦਾ ਜੇਤੂ, ਇਹ ਹੈ ਨੌਜਵਾਨ ਚੰਨਾ ਭੇਟਾਂ ਵਾਲਾ ਕਬੱਡੀ ਦਾ ਸਟਾਰ ਬੁਰਜ ਹਰੀ ਸਿੰਘ ਦੀ ਟੀਮ ਵੱਲੋਂ ਖੇਡ ਰਿਹਾ। ਔਰ ਉਧਰ ਮੇਰੀ ਬੇਨਤੀ ਮਾਣੂ ਕੇ ਗਿੱਲ ਦੀ ਟੀਮ ਨੂੰ ਵੀ ਉਹ ਗਰਾਊਂਡ ਦੇ ਵਿੱਚ ਪਹੁੰਚੀ। ਕੁਲਵਿੰਦਰ ਸਿੰਘ ਜੀ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੈ ਉਹ ਖੇਡ ਮੈਦਾਨ ਦੇ ਵਿੱਚ ਆ ਜਾਣ। ਕੁਲਵਿੰਦਰ ਸਿੰਘ ਜੀ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੈ। ਉਧਰ ਜਸਵੰਤ ਸਿੰਘ ਜੀ ਖੜਗ ਉਹ ਵੀ ਚੇਚੇ ਤੌਰ ਤੇ ਪੁੱਜਿਆ ਹੈ। ਇੱਧਰ ਕਹਿੰਦੇ ਡਿੱਪੀ ਬੁਰਜ ਹਰੀ ਸਿੰਘ ਦਾ ਤੇ ਕਾਕਾ ਰਾਮੇ ਦਾ ਮੇਰੇ ਵੀਰੇ ਖੇਡ ਮੈਦਾਨ ਦੇ ਵਿੱਚ ਪੂਰੀ ਟਰਾਈ ਕਰ ਰਿਹਾ ਹੈ। ਕੈਮਰੇ ਫੋਰਸ ਹੈ, ਫੋਟੋਆਂ ਖਿੱਚੀਆਂ ਜਾ ਰਹੀਆਂ, ਮੂਵੀ ਬਣ ਰਹੀ ਹੈ। ਹੁਣ ਰੇਸ਼ਮ ਫੂਲੇ ਵਾਲੀ ਆ ਕੀ ਫੈਸਲਾ ਕਰਦਾ ਮੇਰੇ ਵੀਰੇ ਵੀ ਪੁਆਇੰਟ ਇਸ ਵੇਲੇ ਕਾਕੇ ਰਾਮੇ ਵਾਲੇ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਰਾਮੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਅਗਲਾ ਮੈਚ ਮਾਣੂ ਕੇ ਗਿੱਲ ਤੇ ਬੀਲੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਬਾਬਾ ਬੁੱਢਾ ਜੀ ਕਲੱਬ ਬੀਲਾ ਵੱਲੋਂ ਕਹਿੰਦੇ 1-2-3 ਫਰਵਰੀ ਨੂੰ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਮਿੰਟੂ ਸਰਪੰਚ ਹੋਣੀ ਆਪ ਸਭ ਨੂੰ ਸੱਦਾ ਦੇ ਰਿਹਾ ਹੈ ਜਿੱਥੇ ਕਬੱਡੀ ਦੇ ਸਟਾਰਾਂ ਨੂੰ ਗੱਡੀਆਂ ਦੇ ਨਾਲ ਮੋਟਰਸਾਈਕਲਾਂ ਦੇ ਨਾਲ ਮਾਣ ਸਨਮਾਨ ਬਖਸ਼ੇ ਜਾਣਗੇ। 1-2-3 ਫਰਵਰੀ ਬੀਲੇ ਦੇ ਕਬੱਡੀ ਕੱਪ ਦੀ ਆ ਜਾਫੀ ਕਹਿੰਦੇ ਰਾਏਕੋਟ ਦੇ ਏਰੀਏ ਦਾ ਮੌੜ ਮੇਰੇ ਵੀਰੇ ਬੁਰਜ ਹਰੀ ਸਿੰਘ ਦਾ ਇਸ ਵੇਲੇ ਪੂਰੀ ਟਰਾਈ ਕਰ ਰਿਹਾ ਜੱਫਾ ਲਾਉਣ ਦੀ। ਇੱਕ ਪਾਸੇ ਮੌੜ ਬੁਰਜ ਹਰੀ ਦਾ, ਦੂਸਰੇ ਪਾਸੇ ਫੌਜੀ ਦਾ ਫੈਸਲਾ ਹੈ ਵੀ ਪੁਆਇੰਟ ਜਾਫੀ ਦੇ ਹਿੱਸੇ ਜਾਜੜਿਆ। 23, 24 ਤੇ 25 ਜਨਵਰੀ ਬਿਲਾਸਪੁਰ ਦੀਆਂ ਖੇਡਾਂ ਮੇਰੇ ਵੀਰੋ, ਪ੍ਰਧਾਨ ਹੈਰੀ ਜੀ ਆਪ ਸਭ ਨੂੰ ਸੱਦਾ ਦੇ ਰਹੇ ਹੈ। ਬਿਲਾਸਪੁਰ ਦੀ ਧਰਤੀ ਤੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਪੁੱਜਣਗੇ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਗੁਰਪ੍ਰੀਤ ਸਿੰਘ ਗੋਰੂ ਕਹਿੰਦੇ ਤਖਤੂਪੁਰਾ ਸਾਹਿਬ ਦੇ ਟੂਰਨਾਮੈਂਟ ਤੇ ਨੌਜਵਾਨ ਲਗਾਤਾਰ ਦੂਸਰੀ ਵਾਰ ਪੁੱਜਿਆ, ਪਿਛਲੇ ਸਾਲ ਵੀ ਪੁੱਜਿਆ ਸੀ, ਇਸ ਸਾਲ ਵੀ ਮੇਰੇ ਵੀਰੋ ਨੌਜਵਾਨ ਸੋਹਣੀ ਖੇਡ ਦਾ ਪ੍ਰਦਰਸ਼ਨ ਕਰਦਾ ਹੋਇਆ। ਉਧਰ ਜਸਵੰਤ ਸਿੰਘ ਜੀ ਖੜਗ ਕਿਲਾ ਹਾਂਸ ਵਾਲੇ ਕਹਿੰਦੇ ਉਹ ਵੀ ਚੇਚੇ ਤੌਰ ਤੇ ਪੁੱਜੇ ਹੈ, ਉਹਨਾਂ ਨੂੰ ਵੀ ਅਸੀਂ ਇੱਥੇ ਪੁੱਜਣ ਤੇ ਜੀਆ ਨੂੰ ਆਖਦੇ ਹਾਂ। ਉੱਤਮ ਖੇਡ ਕਬੱਡੀ ਮੈਗਜ਼ੀਨ ਦਾ ਬਹੁਤ ਵੱਡਾ ਨਾਂ ਹੈ। ਇੱਧਰ ਸੰਦੀਪ ਬੱਸੀਆਂ ਵਾਲਾ ਇਸ ਵੇਲੇ ਲਾ ਤਕੜਾ ਜੱਫਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ ਹੈ। ਸੰਦੀਪ ਬੱਸੀਆਂ ਦਾ ਟਿਮ ਉੱਪਲ ਹੋਣਾ ਦਾ ਕਹਿੰਦੇ ਸੁੱਖੇ ਉਹਨਾਂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਇੱਧਰ ਡਿੱਪੀ ਕਬੱਡੀ ਪਾ ਰਿਹਾ ਹੈ। ਲਓ ਅਗਲੀ ਗੱਲ ਸਾਡਾ ਵੀਰ ਸਹਿਤੋਗੇ ਵਾਲਾ। ਓਕੇ ਲਓ ਤਕੜਾ ਮੈਚ ਖੇਡ ਕਬੱਡੀ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਡੀਪੀ ਧਾਲੀਵਾਲ ਬੁਰਜ ਹਰੀ ਦੀ ਧਰਤੀ ਦਾ ਇਸ ਵੇਲੇ ਲੈ ਕੇ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਸਿੱਖ ਸਰਦਾਰ ਗੱਭਰੂ ਨੌਜਵਾਨ ਗੱਭਰੂ ਅਗਲੀ ਕਬੱਡੀ ਪਾਉਂਦਾ ਹੋਇਆ। ਉਧਰ ਗੋਗਾ ਸੇਲੀਆ ਜੀ 5100 ਰੁਪਏ ਦੇ ਯੋਗਦਾਨ ਹੈ ਜਿਹੜੇ ਵੀਰਾਂ ਦੇ ਇਸ ਟੂਰਨਾਮੈਂਟ ਦੇ ਲਈ, ਉਹ ਵੀ ਸਾਡੇ ਦਰਮਿਆਨ ਚੇਚੇ ਤੌਰ ਤੇ ਪੁੱਜੇ ਹੈ, ਉਹਨਾਂ ਨੂੰ ਵੀ ਅਸੀਂ ਇੱਥੇ ਪੁੱਜਣ ਤੇ ਜੀਆ ਨੂੰ ਆਖਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਵੈਲਫੇਅਰ ਸਪੋਰਟਸ ਕਲੱਬ ਗ੍ਰਾਮ ਪੰਚਾਇਤ NRI ਵੀਰ ਮੇਰੇ ਵੀਰੋ ਜਿੱਥੇ ਬਹੁਤ ਵੱਡਾ ਟੂਰਨਾਮੈਂਟ
शहीद सूबेदार सरदार बलविंदर सिंह जी की याद समर्पित 66 साल की टूरनामेंट की कहते उम्र हो चुकी है, 66 साल की उम्र हो चुकी है अज इस टूरनामेंट की मेरे वीरे, जिथे अज कहते कबड्डी के खिडारियों मोटरसाइकलों के नाल नवाजा जाना, उत्थे बेस्ट रेडर ते जाफी नूं भी अज मोटरसाइकलों के मान सम्मान दिते जाणगे। इधर प्रदीप टैणा जी कबड्डी 365.com तो वह भी चेचे तौर पर अज इस टूरनामेंट को पूरी दुनिया के लाइव दिखा रहे हैं। और माणू के गिल ते बाबा बुढ़ा कला बीला बीले की टीम ग्राउंड के पहुंच चुकी है। माणू के गिल की टीम मेरी बेनती है भी बिना किसी देरी से ग्राउंड आ जाए। माणू के गिल की टीम इधर कबड्डी खेड मैदान उधर चन्ना भेटा वाला, चन्ना भेटा वाला कहते चढ़ती कला कबड्डी क्लब जलंधर की टीम वालों खेडता, कदे इंग्लैंड खेडिया कदे यूरोप के खेड मैदान चन्ने का नाम चलता मेरे वीरे। अज कहते तख्तूपुरा साहब के टूरनामेंट खेड रहा, उधर कहते बाहर स्क्रीन पर भी बहुत वड्डा इकट्ठ हो चुका है, दर्शक वीरां दी देखण वालें दी गिणती है जिहड़ी बहुत वध चुकी है। कबड्डी दे आशक ने, कबड्डी दे शदाई ने, कबड्डी नूं रोम रोम दे विच वसाउण वाले मेरे वीरो अज तख्तूपुरा साहब दे विच पुज्जे होए है, चाहे वह दर्शक है चाहे वह खिडारी है। आओ मेरे वीरो सारे ही जिहड़े सत्कार दे योग है, आओ आपां खेड मैदान दे विच देखिए। ऐ मेरे वतन के लोगो जरा आंख में भर लो पानी, जो शहीद हुए हैं उनकी याद करो कुर्बानी, जो शहीद हुए हैं उनकी याद करो कुर्बानी। उधर दरख्तों भी कहते अज बंदे लगन वाली गल हुई पई है, पिछले साल भी मैं अनाउंस किया भी दरख्तों बंदे लगे है, अज भी दरख्तों बंदे लगे है। इधर सरपंच, सरपंच मेरे वीरों कोशिश करता तो पॉइंट रेडर के हिस्से जा जुड़े। अगली कबड्डी डीपी धालीवाल उधर धन धन बाबा गंगा राम स्पोर्ट्स क्लब सैदो के आखिरी 23, 24 ते 25 फरवरी सैदोगे की धरती से बड़ा कबड्डी टूरनामेंट करवाया जा रहा। कबड्डी 60, कबड्डी 75, कबड्डी ओपन के मुकाबले देखो डीपी धालीवाल की पई हुई कबड्डी। एक मेरे वीरों बसियां का संदीप, एक नंगल अंबिया का रामगढ़ पिंड का संदीप थोड़ी ट्राई पर अंक जरा धावी दे हिस्से जुड़ता हुआ। रामा पिंड मशहूर कबड्डी खिडारियों की धरती बिलासपुर की धरती से कहते 25 जनवरी बड़ा कबड्डी टूरनामेंट करवाया जा रहा। स्वर्गीय दर्शन सिंह जी लकड़ारे की याद में इधर देखो नौजवान गभरू चढ़ती उम्र बिलासपुर के लागे कहते रामा पिंड सुनौजन धावी का पर जाफी पर अंक मेरे वीर इस वेले धावी दे हिस्से जुड़ता हुआ। गुरप्रीत सिंह दुनिया का महान कबड्डी खिडारी खेड कबड्डी मैदान अगली कबड्डी पाउण लई बढ़िया हुआ। चार जाफी आ, एक कन्नी काका, एक कन्नी कहंदे नौजवान गभरू रामगढ़ वाला संदीप, एक कारी सारी का काका मेरे वीरो लो काका रामे वाला गुरप्रीत सिंह दे नाल मुकाबला खेड कबड्डी मैदान विच पर अंक इस वेले धावी दे हिस्से जुड़ता हुआ। पावी नौजवान अगली कबड्डी बाबा बुढ़ा जी क्लब बीला ते माणू की गिल इन टीमों के दरम्यान अगला मैच खेडिया जाना। माणू के गिल की टीम खेड ग्राउंड के नाल जुड़ जाए। माणू के गिल बहुत बहुत धन्यवाद। इधर देखो सिख सरदार गभरू अगली कबड्डी पाउण दे लई बढ़िया होया। चार जाफी आ, लै भी जलाल वालिया एक पासे भेटा वाला चम्मा चन्ना मशहूर कबड्डी खिडारी लो दो नंबर का जाफी इस वेले पर अंक मेरे वीरो जाफियां दे इसे झोड़ा तलवंडी भाई ते जैतो छोटी उम्र दे विच कहंदे बड़ियां मल्लां मारन वाला जीवन माणू के वाला भी मेरे वीरो अज इस टूरनामेंट दे विच खेडेगा। इधर जीवन माणू के वर्गे जलालपुर का पाला इस टीम के लिए मेरे वीरों बूटे वर्गे खिडारी खेडणगे। जलालपुर का पाला जिथे भी आवाज नूं सुणदा है वह खेड मैदान दे विच पुजेगा। जलालपुर का पाला वह जल्दी दे नाल खेड मैदान दे विच पहुंची। इधर कबड्डी वाईफाई तो साढ़े अमृत बसियां जी भावे कहते शंकर होना की गल है भावे साढ़े वीर हैप्पी की गल है मेरे वीरों कबड्डी वाईफाई से लाइव अपडेट्स जिहड़े कर रहे हैं फेसबुक से मेरे वीर उन्होंने भी धन्यवाद है। बुरज हरी सिंह की टीम इस मैच की जेतू टीम रही है जी, नोट कर लियो बुरज हरी सिंह की टीम अमने नोट करो इस मैच की टीम बुरज हरी सिंह की जेतू रही है। आओ अगला मैच माणू के गिल ते बाबा बुढ़ा क्लब बीला जे जीवन की खेड नूं प्यार करदे इक जोरदार ताड़ियां मार के दसो मेरे दर्शक वीरो माणू के दा जीवन लै भी जीवन है हाथ खड़ा करके सारी संगत नूं दर्शन दे ए है माणू के वाला जीवन। कहते मसे 65 किलो वजन होना पर दुनिया के सुपर स्टार जाफिया मेरे वीरों मात पा दिता। तलवंडी भाई ते जैतो ये भी टीम ग्राउंड के आ जा, तलवंडी भाई ते जैतो दौदर ते कमालपुरा ये भी टीम ग्राउंड के आन, दौदर वर्सी कमालपुरा कहते दूजे सॉरी चौथे विश्व कबड्डी कप का ट्रैक्टर का जेतू मेरे वीरों
जलालपुर का पाला जोरदार ताड़ी मार दी है मेरे वीरो अज इस ग्राउंड खेडन के लिए पुजे है जलालपुर का पाला रेंडी ऑर्टन के कहते टैटू बनया हो जलालपुरी पाले ने ते सुल्तान नौजन गबरू शमशपुरी ने खड़वाया है। पाले की खेड नूं प्यार करदे इक ताड़ी मार के जरूर दस्यो पाला जलालपुरी मेरे वीरो दुनिया का महारथी जाफी है कैद जाफी है मेरे वीरो माण है याद कबड्डी क्लब वाले इस खिडारी से दौदर दौदर वर्सिज कमालपुरा दीवाने की चक पाई कबड्डी 75 किलो वर्ग के सैमीफाइनल मैच वाली टीम भी ग्राउंड के जुड़ जाए माणू के गिल ते लोपो बाबा बुढ़ा जी क्लब बीला ते माणू के गिल दोनों टीमों के दरम्यान तकड़ा मैच शुरू होने जा रहा जे अज का यह टूरनामेंट वधिया लग रहा प्रबंधक टूरनामेंट कमेटी के नाते जोर दियां ताड़ियां मार दिओ सारे दर्शक वीर जे अज का यह टूरनामेंट वधिया लग रहा इधर माणू के गिलां दी टीम कहिंदे मेन गेट वाली साइड पुजी आ और दूसरी साइड बाबा बुढ़ा जी क्लब बीले की टीम स्कूल की बिल्डिंग वाली साइड पुजी है मेरे वीरो कि बदन गियां कैंचियां ते नाले धौल धफे चट्टाना नाल देखो हुण कौन टकराऊगा मोड़ूगा रुख केड़ा शूक दे तूफाना दे खेड़ अपनी दा केड़ा अज लोहा मनवाऊगा खाती हुई खुराक लाई मेहनत दा पता लगू मार के थापी केड़ा नंबर ले जाऊगा भागा वाला हूं वो खिडारी पधाउण वाले होवे अज ने जो कप का बेस्ट कहाऊगा अज ने जो कप का बेस्ट कहाऊगा बाबा बुढ़ा जी क्लब बीला वालों पई हुई कबड्डी है लो इस वेले होया फैसला मेरे वीरो पॉइंट धावी का इधर कहते पिंदा बॉक्सर पुजिया है संधु जट्ठे वाला मेरे वीरो इधर नौजन जीवन माणू के वाला मेरे वीरो कबड्डी पा रहा है पिंदे की कहते यारी है केस मखण दे नाल ते बब्बू मान दे नाल इधर वेखिए खेल मैदान दे विच आपां नौजन जीवन माणू के वाला दूसरे पासे नौजन जाफी बीले की टीम का आ जांदा हवा हवाई हुंदा होया कि सानू फकर दोस्तां ते तांयो होण यारी दे चर्चे राजे खेले सौ रब दी सच्चे यार नहीं जांदे परखे सच्चे यार नहीं जांदे परखे बारे वाली टोने दे नाल भी कहने भरावां तो वध के प्यार रखदा पिंदा बॉक्सर मेरे वीरो चेचे तौर ते पुज्या होया इधर जलालपुर दा पाला सुपरस्टार मेरे वीरो सुपरस्टार जाफी अगला मैच दौदर ते कमालपुरा दौदर ते कमालपुरे दीआं टीमां जल्दी दे नाल ग्राउंड दे विच आ जाण इधर काबल गिल जी वह भी कहते यूएसए तो चेचे तौर पर पुजे है नाल कहते गुरलाल भावें नहीं पुज सकिया 9 फरवरी के सदे है मेरे वीरो न्यू यूथ स्पोर्ट्स क्लब माणू के गिल वालों 9 फरवरी वड्डा कप होने जा रहा है इधर बुढ़ा बाबा बुढ़ा जी क्लब बीले वालों कहते 1-2-3 फरवरी मिंटू सरपंच होना वालों आप सब सदा है बीले दे कबड्डी कप का मेरे वीरो आओ आप खेड मैदान देखिए उधर बूटे वर्गे नाल कहते पाला पाला खेड मैदान ट्राई करता मेरे वीरो दफा लाने की जलालपुर पिंड है दुनिया जानती है इस साल प्रीत ट्रैक्टर जितया इस खिडारी ने प्रीत ट्रैक्टर जित के मेरे वीरो माण वधाया सोहन सिंह सिद्धू का पुत्र है माणू के गिल वाला इस वेले कबड्डी पा रहा है माणू के गिल वाला कहते हवा गंडा दिंदा हुंदा जद भी मेरे वीरो पॉइंट प्राप्त करता आओ मेरी बेनती दौदर की टीम ते कमालपुरे की टीम भी ग्राउंड दे विच आ जाए उही गल मेरे वीरो बहुत सोहना पॉइंट नौजन इस वेले माणू के गिल वाला जीवन उधर रेशम उधर नौजन कोट करोड़िया गीता लोधी कप वाला भी गीता मेरे वीरो कह के दुनिया फुकारदी सी कुछ समा सी क्योंकि लोधी कप पंजाब दे विच पहला कप सीगा जिहड़ा मेरे वीरो जिथों स्टार्टिंग हुई है कबड्डी कपां दी उस कप का बेस्ट रहा गीता कोट करोड़ वाला वह भी अज अपनी सेवावां दे रहा है आओ आप खेड मैदान देखिए लै भी मनी जिहड़ियां सेवावां रेगूलर जारी रहनियां चाहीदियां खेड मैदान कोई गैर हाजरी नहीं होनी चाहिए इधर इकबाल सिंह कबड्डी पा रहा माणू के गिल वाला मेरे वीरो माणू के गिल वाला इकबाल सिंह कबड्डी पाउण दे लई खेड मैदान वध्या होया कि है मजबूत इरादे जिन्हां दे वांग जटाना दे बदल दिंदे ओ रुख तेज तूफाना दे फिर पुछदे ने सरनामे लोकी बब्बर शेरां दे हुंदे दुनिया उत्ते चर्चे लोको मर्द दलेरां दे हुंदे दुनिया उत्ते चर्चे लोको मर्द दलेरां दे पाला पाला जलालपुर का मेरे वीरो इंग्लैंड के वर्ल्ड कप का बेस्ट जाफी कहते
इस नौजवान ने इंडिया के वर्ल्ड कप के विच भी इस साल प्रीत ट्रैक्टर से कब्जा किया है। माणू के बल गिल वाला जीवन मेरे वीरो काबल होना माण है अपने खिलाड़ी से मेरे वीरो इस वे देखता भी माणू के गिल वाला टोना कहते माण करता इस कबड्डी खिलाड़ी से लो मेरे वीरो लगता हुआ जफा ते पॉइंट इस वे बाबा बुढ़ा जी क्लब बीला की टीम के हिस्से जा जुड़िया। अगला मैच जिहड़ा खेडा जाना खेड मैदान दौदर ते कमालपुरा दादर ते कमालपुरा दादर पहुंच चुकी है जैतो की टीम ग्राउंड दे विच बैठी है। मेरी बेनती तलवंडी भाई की टीम भी जल्दी ग्राउंड आ जाए तलवंडी भाई की टीम बिना किसी देरी से ग्राउंड आ जाए। बोपर ते झोलड़ा ये भी टीम आ खिलाड़ी कहते नुकरे घोड़िया का जेतू है एक पासे बूटा ते दूसरे पासे मेरे वीर पॉइंट रेडर के हिस्से जा जुड़िया। बोपर ते झोलड़ा तलवंडी भाई ते जैतो जैतो का भाऊ अपने समय का महान कबड्डी खिलाड़ी अपनी टीम को लेके पुज्या है वार्म अप कर रहा है अपने शरीर को दुनिया के सुपरस्टार रेडरों को जफ्फे लाए है जैतो के केवल भाऊ ने वह भी चेचे तौर पर अपनी टीम को लेके पुज्या हुआ है। जैतो ते तलवंडी भाई का मैच होना इकबाल सिंह कबड्डी पा के पॉइंट लेके वापस गया अपनी टीम के लिए इकबाल सिंह पॉइंट लेके वापस गया। अगली कबड्डी राउजन गबरू बाबा बुढ़ा जी क्लब बीले वालों पई हुई है माणू के पिंड नावजर गबरू इस वे खेड कबड्डी मैदान ला तकड़ा जफा पॉइंट अपनी टीम के हिस्से जोड़ता हुआ ना ये जोर है बहुता ना ही मसल बनाए सच्चे पातशाह ने ए मेहरा ने फुल परसाए कद खेडूगा माणू क्या वाला हर कोई देखना चाहता बेतदा भावे माड़ा जीवन कबड्डिया तकड़िया पाँगा जाफी आंदा उलझे गबरू जदों झकानी मारे भदौड़ वाले दर्शके तो जाते ने बलिहारे भदौड़ वाले दर्शके तो जाते ने बलिहारे दुनिया का बच्चा बच्चा फैन बनाया इस नौजवान ने जीवन माणू के गिल्ला वाला ता भी नौजवान बीले वाले अगली कबड्डी दौदर ते कमालपुरे दी टीमां दे दरमियान अगला मैच खेडिया जाना। दौदर की टीम जल्दी दे नाल बिना किसी देरी ते ग्राउंड दे विच आ जाए कमालपुरे की टीम नूं भी मेरी बेनती है भी उह ग्राउंड दे विच पहुंचे। इधर संदीप दोते वाला मेरे वीरो एक कहंदा संदीप एक माणू के गल्ला वाला जीवन ये बड़े फरतीले रेडर है मेरे वीरो लै भी संदीप सिंह तू भी खेड मैदान दे विच पहुंच जा अज कहंदे फरतीले रेडर एक टीम दे लई कबड्डियां पाउणगे इस नौजवान दे लई भी जोरदार ताड़ियां मार दो दोते वाला संदीप मेरे वीरो जिस नौजवान दे दादे ने बहुत तगड़ी कबड्डी खेडी है नेकी दा पोता दोदा कौनी कहते गुरनाम होना का पिंड है इस वे वेखदा भी महान कबड्डी खिडारियों का एरिया है मुक्तसर साहब की धरती है उधर कहते दादर से कमालपुरे दी टीमां भी ग्राउंड दे विच आ जाण लो संदीप इस वे कबड्डी पा रहा है एक सुरखपुरिया एक लल्लियां दे संदीप नूं दुनिया जानती है चढ़ाई रही है जट दी इन्हां खेड मैदानां दे विच मेरे वीरो इधर चलता होया मैच समाप्त माणू के गिल दी टीम इस मैच की जेतू टीम रही है। उधर कहते पिंदा बॉक्सर कहना भी संदीप लल्लिया वाला भी इन्होंने मैचों का नजारा जेड़ा कबड्डी 365.com के जरिए मार रहा है लै भी सुखे धालीवाल मुबारकबाद है जेड़े खिलाड़ी नहीं पहुंच सके वो अज अपनी हाजरी है जी कबड्डी 365.com के जरिए लवा रहे हैं संदीप लल्लिया का वो भी कहते अज के इस टूरनामेंट को लाइव तक रहा है कबड्डी 365.com के जरिए लै भी प्रदीप साहब तैनू भी बड़ी मुबारकबाद है दुनिया का सुपरस्टार संदीप लल्लिया वाला अज के इस मैच को लाइव नजारा देख रहा है। उधर गुरसेव सिंह जी चंडीगढ़ तो साढ़े दरम्यान चेचे तौर पर पुजे है दुग्गा वाला खुशी प्रिंस के तौर पर जाने जाता जाफी एक जोरदार ताड़ियां मार दी इस नौजवान के लिए भी मेरे वीरो यह खिलाड़ी भी अज इस मेरे वीरो ग्राउंड खेडेगा दुग्गा का खुशी नाल कहिंदे बरिंदर दौदर दा नाल कहिंदे पीते वर्गे खिलाड़ी मेरे वीरो गग्गू वर्गे इस टीम के खिलाड़ी जिहड़े गुरप्रीत सिंह जी राणा जोरा सिंह जी बित सकत्तर आप सब नूं 20 जनवरी के सद्दे दे रहे हैं दौदर के बाबे के खेड स्टेडियम के रौनक लगन गियां 20 जनवरी दौदर के बाबे के खेड स्टेडियम की होगी मेरे वीरो आप सब नूं सद्दा है। बोपर के झोलड़ा तलवंडी भाई ते जैतो ये दोनों टीम जल्दी दे नाल बिना किसी देरी के ग्राउंड के आ जाण बोपर के झोलड़ा तलवंडी भाई ते जैतो कमालपुरा वासी दौदर दोनों टीम के दरमियान तगड़ा मैच शुरू होने जा रहा छोटा बच्चा कहता ग्राउंड उपर की चक्कर लाते थे लास्ट चक्कर जरा दर्शकों की कचहरी के लावेगा अपना सारे वीर ने बढ़ चढ़ के इस वीर का माण करना। दौदर वासी ज कमालपुरा तगड़ा मैच शुरू होने जा रहा कि नाल मास की गुंदियां हिकन डौलियां के जाना बिच मदाने टक्कर लेनी भिड़ते वागर सन कुंडिया के सिंह फस जाते
फिर दर्शक शोर मचा देंदे हिंद पाक की जंग वर्गा कई धर्म मैच दिखा देंदे हिंद पाक की जंग वर्गा कई धर्म मैच दिखा देंदे दुनिया के इंटरनेशनल कबड्डी खिलाड़ी पुजे कोई इंग्लैंड खेडिया कोई यूरोप कोई कनेडा मेरे वीर साढ़े वीर कैलगरी तो करमजीत सिंह धालीवाल कुलदीप सिंह धालीवाल अमनदीप सिंह धालीवाल ये साढ़े वीर कैलगरी तो मैचों का आनंद मान रहे हैं नोनी टोरंटो तो मनदीप सिंह धामी पंजाबी कबड्डी क्लब मेलबर्न स्पॉन्सर आस्ट्रेलिया तो भी साढ़े दरम्यान विशेष तौर पर पुजे आ बहुत बहुत धन्यवाद करते हैं नाल ही साढ़े वीर श्रीराम मोहन टोरंटो तो सुखजीत माता भिंदर नंबरदार का सपुत्र शेर सिंह धालीवाल एडमिंटन तो सरबजीत सिंह धालीवाल बूटा सिंह धालीवाल बलदेव सिंह धालीवाल चरणजीत सिंह दौर चरना सेवक राजू साडा वीर वैनकूवर तो सीरा दर्शन सिंह नंबरदार का सपुत्र अमना सुखदेव सिंह का सपुत्र धर्मिंदर सरां मनीला तो भिंदर खहरा जी सरबजीत सिंह धालीवाल गुरप्रीत सिंह जी इंग्लैंड तो दीपू साडा वीर खहरा जो कि मनीला तो मैचों का आनंद माण रहे हैं नवजोत दौल कनेडा तो सरी तो बैठा साडा वीर मैचों का लाइव आनंद माण रहा सारे वीर का असं बहुत बहुत धन्यवाद करते हैं अगला मैच तलवंडी भाई ते जैतो ये टीम बिल्कुल तैयार वर तैयार है बहादुर की टीम मेन गेट वाली साइड आ दूसरी साइड टीम मेरे वीर कमालपुरे की टीम आ अगली कबड्डी सिख सरदार नौजवान गभरू पाउण दे लई बिल्कुल तैयार वर तैयार है चार जाफी दुग्गियां दे खुशी नूं कहिंदे पूरी दुनिया दा बच्चा बच्चा जानदा बहादुर दा पीता ते नाल माणा चढ़दी उम्र दा जाफी ते इस वेले आपां देख रहे हां चौं जाफियां दे विचों किहड़ा नौजवान गभरू लो माणा बहादुर दी धरती दा 19 ते 20 जनवरी बहादुर दे कबड्डी कप दी है वड्डियां रौनकां दी गल होणी है मेरे वीरो 25 फरवरी नूं सैदोगे दे खेड कबड्डी टूरनामेंट ते दुनिया दे सुपरस्टारां ने पुजना लो माणा बहादुर वाला इस वेले अगला मैच तलवंडी भाई ते जैतो उस तों बाद ढल कलां ते जींद बोपर ते झोड़ा ढल कलां ते जींद बोपर ते झोड़ा तलवंडी भाई ते जैतो ਇਹ ਸਾਰੀਆਂ ਟੀਮਾਂ ਜਿਹੜੀਆਂ ਛੇ ਦੀਆਂ ਛੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਦੀਵਾਨੇ ਤੇ ਚੱਕ ਭਾਈ ਕੇ ਮਾਣੂ ਕੇ ਗਿੱਲ ਤੇ ਲੋਕੋ 75 ਕਿਲੋ ਦੇ ਸੈਮੀ ਫਾਈਨਲ ਮੈਚ ਕਰਵਾਏ ਜਾਣਗੇ ਇਹ ਵੀ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ ਇਧਰ ਗੱਗੂ ਦੌਦਰ ਦਾ ਦੌਦਰ ਦੇ ਕਬੱਡੀ ਕੱਪ ਦੀਆਂ ਕਹਿੰਦੇ 20 ਤਰੀਕ ਦੇ ਸੱਦੇ ਆ ਆਪ ਸਭ ਨੂੰ ਦੌਦਰ ਦੇ ਕਬੱਡੀ ਕੱਪ ਦੇ ਉਧਰ ਸਵੱਦੀ ਵਾਲਾ ਸੋਨੀ ਕਬੱਡੀ ਦਾ ਸਟਾਰ ਉਹ ਵੀ ਕਹਿੰਦੇ ਅੱਜ ਦੌਦਰ ਦੇ ਲਈ ਖੇਡੂਗਾ ਵਰਿੰਦਰ ਵੀ ਪੁੱਜਿਆ ਹੋਇਆ ਮੇਰੇ ਵੀਰੇ ਉਹ ਵੀ ਨੌਜਵਾਨ ਅਗਲੇ ਮੈਚ ਦੇ ਵਿੱਚ ਆਪਣੀ ਟੀਮ ਦੇ ਲਈ ਪ੍ਰਦਰਸ਼ਨ ਕਰੇਗਾ ਕੱਲ ਕਲਾ ਤੇ ਜੀਂਦ ਝੋਲੜਾ ਤੇ ਬੋਪਰ ਤਲਵੰਡੀ ਭਾਈ ਤੇ ਜੈਤੋ ਦਾ ਮੈਚ ਜਿਹੜਾ ਇਸ ਤੋਂ ਬਾਅਦ ਖੇਡਿਆ ਜਾਣਾ ਗੋਪੀ ਤੇ ਬੇਕੀ ਫਰੀਦਕੋਟ ਵਾਲੇ ਆਪਣੀ ਗੱਡੀ ਕੋਲੇ ਪੁੱਜ ਜਾਣ ਉਧਰ ਇੱਕ ਪਾਸੇ ਕਹਿੰਦੇ ਨੌਜਵਾਨ ਗਭਰੂ ਖੁਸ਼ਦੀਪ ਸਿੰਘ ਖੁਸ਼ੀ ਕਿ ਪਿਆਰੇ ਮਾਮਾ ਜੀ ਦੀ ਡੌਲੇ ਤੇ ਖਣਵਾ ਫੋਟੋ ਸੁਪਨਾ ਮਾਪਿਆਂ ਦਾ ਕਾਰੇ ਨੇ ਸੱਚ ਦਿੱਤਾ ਇੱਕੋ ਮੈਚ ਵਿੱਚ 27 ਲਾਜਫੇ ਇਤਿਹਾਸ ਨਵਾਂ ਹੀ ਕਬੱਡੀ ਵਿੱਚ ਰਚ ਦਿੱਤਾ ਪਾਵੀ ਨੌਜਵਾਨ ਅਗਲੀ ਕਬੱਡੀ ਉਧਰ ਦੇਖਦੇ ਆ ਵੀ ਚਾਰ ਜਾਫੀ ਖੇਡ ਕਬੱਡੀ ਮੈਦਾਨ ਦੇ ਵਿੱਚ ਕਮਾਲਪੁਰੇ ਦੀ ਧਰਤੀ ਮੇਰੇ ਵੀਰੋ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਕਮਾਲਪੁਰੇ ਦਾ ਟੂਰਨਾਮੈਂਟ ਕਹਿੰਦੇ ਦੁਨੀਆ ਦੇ ਵਿੱਚ ਉਧਰ ਸੁੱਚਾ ਪਿੱਥੋ ਵਾਲਾ ਘੱਲ ਕਲਾਂ ਦੇ ਖਿਡਾਰੀਆਂ ਦੇ ਨਾਲ ਸੰਪਰਕ ਕਰੇ ਸੁੱਚਾ ਪਿੱਥੋ ਵਾਲਾ ਘੱਲ ਕਲਾਂ ਤੇ ਜੀਤਾ ਬੋਪਰ ਤੇ ਝੋੜਨਾ ਜੈਤੋ ਤੇ ਤਲਵੰਡੀ ਭਾਈ ਫਿਰ ਕਬੱਡੀ 75 ਕਿਲੋ ਵਰਗ ਦੇ ਮੈਚਾਂ ਦੇ ਨਾਲ ਆਪਾਂ ਖੇਡ ਕਬੱਡੀ ਮੈਦਾਨ ਜਰੀਏ ਸਾਂਝ ਪਾਉਣੀ ਹੈ ਮੇਰੀ ਵੀਰੋ ਇੱਕ ਕੰਨੀ ਤੁੱਗਿਆਂ ਦਾ ਖੁਸ਼ੀ ਨਾਲ ਕਹਿੰਦੇ ਦੌਦਰ ਦਾ ਪੀਤਾ ਤੇ ਨਾਲ ਮੇਰੇ ਵੀਰੋ ਦੌਦਰ ਦਾ ਮਾਣਾ ਪਰ ਇਹ ਵੀ ਨੌਜਵਾਨ ਗਭਰੂ ਚੜ੍ਹਦੀ ਉਮਰ ਦੇ ਵਿੱਚ ਖੇਡ ਕਬੱਡੀ ਮੈਦਾਨਾਂ ਦੇ ਵਿੱਚ ਧੰਨ ਧੰਨ ਕਰਵਾਉਣ ਵਾਲਾ ਕਿ ਔਖੀ ਪੱਟਣੀ ਅਖੁੱਚ ਜਾ ਕੇ ਧਰਮੇ ਨੂੰ ਪੁੱਛ ਸੈਦੋ ਵਾਲੇ ਨਾਲ ਲਿਹਾਜ਼ ਪੂਰੀ ਸਾਡੀ ਸੱਜਣਾ ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸੱਜਣਾ ਇੱਕ ਹਿੰਮਤਪੁਰੇ ਦਾ ਬਲਵੰਤ ਸਿੰਘ ਆਗੂ ਸਾਰੇ ਦਰਸ਼ਕ ਵੀਰਾਂ ਨੂੰ ਸਾਡੀ ਬੇਨਤੀ ਵੀ ਹੈ ਸੂਚਨਾ ਵੀ ਹੈ ਕਿਸੇ ਵੀਰ ਦੇ ਮੋਟਰਸਾਈਕਲ ਦੀ ਚਾਬੀ ਡਿੱਗੀ ਆ ਜਿਹੜੀ ਉਹ ਵੀਰ ਦੀ ਚਾਬੀ ਆ ਨਿਸ਼ਾਨੀ ਦੱਸ ਕੇ ਸਾਡੇ ਤੋਂ ਕਮੈਂਟਰੀ ਬਾਕਸ ਤੋਂ ਆ ਕੇ ਲੈ ਜਾਣ ਲਓ ਇੱਕ ਬਲਵੰਤ ਸਿੰਘ ਗਾਗੂ ਹਿੰਮਤਪੁਰੀਆ ਇੱਧਰ ਦੇਖੋ ਨੌਜਵਾਨ ਉਧਰ ਰਾਜਸਥਾਨੀ ਮੀਟ ਹਾਊਸ ਵਾਲੇ ਵੀਰ ਐਲਾਨ ਕਰਦੇ ਜਿਹੜੀ ਫਸਟ ਟੀਮ ਹੋਵੇਗੀ ਉਹਨੂੰ 6 ਕਿਲੋ ਮੀਟ ਜਿਹੜੀ ਸੈਕੰਡ ਟੀਮ ਹੋਵੇਗੀ ਉਹਨੂੰ 4 ਕਿਲੋ ਮੀਟ ਸਾਡੇ ਰਾਜਸਥਾਨੀ ਮੀਟ
ملازم بیران دی بینتی بھی کوئی ویر میلے دے بیچ نا پوچھے ادھر دیکھو دگیاں بڑا کہ خود ہی گل کردہ پر انک میرے ویرو اس ویلے تاویر حصے جڑتا لاؤ آئی سمیں سونی دی پائی ہوئی اس کبڈی نال پھر جڑتے ابھی دودر دی ٹیم دلی اس کھڑاری نے کبڈی پا دیتی ہے ارداس کر کے جد کار جی شروع کر دے پھر جیت ہی جیت پنجابیاں دی آئے گئے دی سیوا چنا کسر شردے ای بھی مڈ تو حریت پنجابیاں دی بینک دیش لئی شہیدیا پون بچ کتار پہلی ہے ویر پنجابیاں دی کتار پہلی ہے ویر پنجابیاں دی آج دے شب دہارے دی لکھ لکھ وار مبارک باد ہے پربندک ویرانو لاؤ دودر دی ترتیدہ پیتا اس ہمیں ود کے کوشش کر رہے ہیں پر ایدھر دیکھ دیں بھی اے انکڑا جڑا کمال پری دی ایس نوجن گھڑاری دی حصے جڑی ہے سجدہ کر دے اس پابن پویتر ترتی نو تن پاشایاں دی چرنشو پابن پویتر ترتی تک تو پرا صاحب دی ترتی تی لے بھی سیدو والے آج رنگ پاگ لگے نے دنیا دے ٹاپ دے گھڑاری جنہ نے ورن دے وچے تمہاں پانیاں نے نا دی کھیڑ تک آگی لو ایسا میں دیکھنے بھی دودر والی گگو دی پہ ہوئی کبڈی تی لیاقت علی گال والا اشارے کرتا بھی ہو ویگ ہوئے سل وجدی کہ اے اکڑا جڑا دودر دی ٹیم دے حصے جڑتا ہویا اگلی میج دی لی کل کلان دی جیتا دونے ٹیمہ تیار بار تیار رہن تانواد ساتھی کمنٹیٹر اکوال گال ورن سنگھ والا کنیڈا دے وچ پکے طور تے رہن سری کیتے ادھر دیکھو نوجوان گبرو میرے ویرو دگیاں والا پر انک کہندے تاوی دا پوائنٹ تاوی دے حصے جڑتا ہویا سنتا مہاپرشاں دی ترتی لوپو دودر رسول پر کاؤں کے چوڑ چک دنیا دے مہان کبڈی کھڑاریاں دے پنڈا دی گل کیتی ہے میرے ویرو لو دودر والا اس ویلے اگلی پئی ہوئی کبڈی دے نال آپاں جڑتے ہیں چار جافیاں دے وچوں نوجوان گبرو دی تھوڑی ٹرائی تے پر انک جڑا تاوی دے حصے جڑتا ہویا تلوانڈی پائی تے جیتو یہ بھی ٹیمہ تیار ور تیار ہیں تلوانڈی پائی تے جیتو بوپر تے چوڑنا کل کلان تے جیتا ان ٹیمہ نو بھی ساڑی بینٹی آئے لاؤ سامنے دیکھو نوجوان گبرو سکھ سرار اگلی کبڈی پاؤنڈ لی بدیا ہویا کھیڈنی ہوئے کبڈی پیندہ من مارنا ہار دیا تو پاں بچ پیندہ پنڈا ساڑنا گرو دیا متا بینا سکھی گل نہ بنے بینا میں تانا باجی جاندی ماری لوپو والیا بندہ کھیڑ کھیڑ بندہ کھڑاری لوپو والیا بندہ کھیڑ کھیڑ بندہ کھڑاری لوپو والیا گگو اگلی کبڈی پاؤنڈ دی بدیا ہویا دودر دی ترتی دا مشہور کبڈی کھڑاری مشہور پرموٹران دی ترتی ہے میری ویڈیو اسی تنواد کر دیا مندیس سنگھ جی تامی پنجابی کبڈی کلب میلبورن آسٹریلیا تو ساڈے وچکار پہنچے نے بہت بہت تنواد لو اگلی کبڈی پھر دیکھ دیا بھی کمال پرے دے سنوجن کھڑاری جتھوں دا کھیڑ میلا مشہور ہے ٹھائی نتی دیتی کتی جنوری کمال پرے دے کھیڑ میلے دی ہے لو دوسرے پاسے دیکھ دیا بھی کبڈی دے بچ پرنس دے طور تے جانے جاندہ خوش دیپ سنگھ آئی سمیں ود کے کوشش کر رہے ہیں تی سیکنڈے سمیں دے بچو جڑا سما ویتا جا رہے ہیں تخت پوچے جسے نے مجبوط جوانا دی مار تھا پیا کھیڑن گبرو وچ مدانا دی راجے کھیلے تو بھی سکھ لے پید کبڈی دی آوارے وارے جائیے اس وا کھیڑ کبڈی دی آولہارے ولہارے جائیے اس وا کھیڑ کبڈی دی تانواد ہے کبڈی 365.com بالے ویران دا کیڑی ٹیم جیتو ہے دودر دی ٹیم جیتو ہے دودر اگلا میچ تلوانڈی پائی تے جیتو دونے ٹیمہ دے درمیان تگڑا میچ کھیڑے جاوے گا بوپر تے چوڑنا دونے ٹیمہ چال دے میں دے بیچ بیچ کھیڑ کبڈی گراؤنڈ دے نال جڑ جانا کل کلان تے جیتا ایوی ٹیمہ نو ساڑی بھیمتی ہے دو وجہ کے 35 منٹ دا سما ہویا کھڑاری بیر ساڑا ساتھ دیں جڑیاں ٹیمہ سی اناؤنس کری جا رہے ہیں سمیں دے نال نال کھیڑ گراؤنڈ دے بیچ پوچھنا کبڈی پیتر کے لوگ آرگ دے جڑے سیمی فینل میچ کھیڑے جانے ہیں دو میچان دو بعد دوانے تے چک پائی مانو کے گل تے لوپو دیا ٹیمہ بھی کھیڑ گراؤنڈ دے نزدیک ہی رہن سارے درشک ویران دا بہت بہت دھنواد ہے جن نے بھی درشک ویر آج دے شری گرو نانک دیو جی کھیڑ سٹیڈیم شہید صوبے دار سردار بلویندر سنگھ یادگری کھیڑ سٹیڈیم دنال جڑے ہوئے سارے درشک ویران دا دھنواد ہے نگہ جی این واقعہ جا رہا سارے کھڑاری ویران دا سارے کمنٹیٹر ساتھیاں دا سارے پجے ہوئے ستکار جو ویران دا پجے ہوئے مہان کبڈی پرموٹران دا سارے دا بشیست دا عورتے تانواد لو کھیڑ کبڈی مدان جاریے تلوانڈی پائی تے جاتو اکوال سنگھ گالو رن سنگھ والا پینڈا ہے کنیڈا دے بھی چپکے دا عورتے رہن دا
ਸਾਡੀ ਜ਼ਿੰਦਗੀ ਦਾ ਸਤਿਕਾਰਯੋਗ ਵੀਰ ਸਾਥੀ ਕਮੈਂਡੇਟਰ ਅਗਲੀ ਗੱਲ ਕਰਨ ਜਾ ਰਿਹਾ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਜਿੱਦਾਂ ਲੋਕੋ ਵਾਲੇ ਦੇ ਲੰਗਰ ਦੇ ਵਿੱਚ ਮਰਿਆਦਾ ਦੇ ਨਾਲ ਲੰਗਰ ਛਕਦੇ ਹਾਂ ਨਾ, ਤੇ ਕਬੱਡੀ ਵੀ ਆਪਾਂ ਮਰਿਆਦਾ ਨਾਲ ਦੇਖੀਏ। ਕਿਰਪਾ ਕਰਕੇ ਹੱਥ ਬੰਨ ਕੇ ਬੇਨਤੀ ਆ, ਕਿਉਂਕਿ ਟੂਰਨਾਮੈਂਟ ਹੁੰਦੇ, ਕਬੱਡੀ ਦੇ ਕੱਪ ਹੁੰਦੇ, ਇਹ ਸਾਰੇ ਦਰਸ਼ਕ ਵੀਰਾਂ ਦੀ ਬਦੌਲਤ ਤੁਹਾਡੇ ਪਿਆਰ ਸਦਕਾ ਹੀ। ਹੈਲੋ, ਜਿਨ੍ਹਾਂ ਵੀਰਾਂ ਨੇ ਸਾਨੂੰ ਇਸ ਕਬੱਡੀ ਕੱਪ ਲਈ ਬਹੁਤ ਸਹਿਯੋਗ ਦਿੱਤਾ, ਸਰਦਾਰ ਬਲਵੰਤ ਸਿੰਘ ਧਾਲੀਵਾਲ ਕੈਨੇਡੀਅਨ ਅਤੇ ਸਵਰਗਵਾਸੀ ਸਰਦਾਰ ਮਹਿੰਦਰ ਸਿੰਘ ਧਾਲੀਵਾਲ, ਉਹਨਾਂ ਦੇ ਪਰਿਵਾਰ ਵੱਲੋਂ 1,00,000 ਰੁਪਇਆ ਸਾਡੀ ਸਮੁੱਚੀ ਕਮੇਟੀ ਨੂੰ ਦਾਨ ਦਿੱਤਾ ਗਿਆ। ਨਾਲ ਹੀ ਸਰਦਾਰ ਬਲਵੀਰ ਸਿੰਘ ਜੂਏਈ ਔਰ ਸਰਦਾਰ ਜਗਰੂਪ ਸਿੰਘ ਧਾਲੀਵਾਲ ਅਤੇ ਸਰਦਾਰ ਜਗਦੇਵ ਸਿੰਘ ਜੀ SHO ਮੱਲਾਵਾਲਾ, ਉਹਨਾਂ ਵੱਲੋਂ 51,000 ਰੁਪਇਆ, ਜਗਦੀਪ ਸਿੰਘ ਬੈਟਰਾ ਟਰੱਕ ਯੂਨੀਅਨ ਪ੍ਰਧਾਨ, ਜਰਨੈਲ ਸਿੰਘ ਆੜਤੀਆ, ਬੂਟਾ ਸਿੰਘ ਆੜਤੀਆ, ਸੁਖਵਿੰਦਰ ਸਿੰਘ ਸੀਰਾ ਖਾਈ, ਪ੍ਰਦੀਪ ਕੁਮਾਰ ਬਿੱਟੂ, ਗੁਰਮੇਲ ਸਿੰਘ ਜੀ ਸਰਪੰਚ, ਸਵਰਗਵਾਸੀ ਸੱਗਰ ਸਿੰਘ ਮਾਨ, ਅੰਗਰੇਜ਼ ਸਿੰਘ ਜੀ ਖਾਲਸਾ ਪੰਚ, ਅਮਰ ਸਿੰਘ ਜੀ ਪੰਚ, ਮਲਕੀਤ ਸਿੰਘ ਜੀ ਪੰਚ, ਹਰਦਿਆਲ ਸਿੰਘ ਜੀ ਪੰਚ, ਮਹਿੰਦਰ ਸਿੰਘ ਜੀ ਪੰਚ, ਹਰਜਿੰਦਰ ਸਿੰਘ ਪੰਚ, ਪਰਗਟ ਸਿੰਘ ਪੰਚ, ਨਿਰਮਲ ਸਿੰਘ ਪੰਚ, ਇਹਨਾਂ ਵੱਲੋਂ 41,000 ਰੁਪਇਆ ਸਾਡੀ ਸਮੁੱਚੀ ਕਲੱਬ ਨੂੰ ਆਇਆ। ਰਾਜਪਾਲ ਬੁੱਟਰ ਕੈਨੇਡਾ ਅਤੇ ਦਲਵੀਰ ਕੈਨੇਡਾ 21,000 ਰੁਪਇਆ, ਸਰਦਾਰ ਅਵਤਾਰ ਸਿੰਘ ਜੀ ਦਿਆਲ ਇਹਨਾਂ ਵੱਲੋਂ 15,000 ਰੁਪਇਆ, ਰਾਮ ਸਿੰਘ ਜੀ ਨੰਬਰਦਾਰ ਕੈਨੇਡਾ 11,000 ਰੁਪਇਆ, ਜਗਸੀਰ ਸਿੰਘ ਕੈਨੇਡਾ 11,000 ਰੁਪਇਆ, ਦਰਸ਼ਨ ਸਿੰਘ ਮੌੜ 11,000 ਰੁਪਇਆ, ਦਲੀਪ ਸਿੰਘ ਨਿਹੰਗ 11,000 ਰੁਪਇਆ, ਹਰਮਨ ਕੈਨੇਡਾ 11,000 ਰੁਪਇਆ। ਤਕੜਾ ਮੈਚ, ਤਕੜਾ ਮੈਚ ਖੇਡ ਕਬੱਡੀ ਮੈਦਾਨ ਅੰਦਰ ਆਪਾਂ ਤੱਕ ਰਹੇ ਹਾਂ। ਜੈਤੋ ਦੀ ਟੀਮ ਮੇਨ ਗੇਟ ਵਾਲੀ ਸਾਈਡ ਪੁੱਜੀ ਆ, ਦੂਸਰੀ ਸਾਈਡ ਤਲਵੰਡੀ ਭਾਈ ਦੀ ਟੀਮ ਹੈ। ਲਓ ਸਾਹਮਣੇ ਦੇਖੋ ਮੇਰੇ ਵੀਰੋ, ਜੀਂਦ ਤੇ ਘੱਲ ਕਲਾਂ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜੇ। ਜੀਂਦ ਤੇ ਘੱਲ ਕਲਾਂ ਨਾਲ ਬੋਪਰ ਤੇ ਝੋਲਡਾ, ਇਹ ਵੀ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਹਰਦੀਪ ਸਿੰਘ ਤਾਊ ਤੋਗਾਵਾਲ ਦਾ ਕਬੱਡੀ ਦਾ ਸਟਾਰ ਜਾਫੀ ਮੇਰੇ ਵੀਰੇ, ਉਹ ਵੀ ਅੱਜ ਸੁੱਕੇ ਧਾਲੀਵਾਲ ਦੇ ਸੱਦੇ ਤੇ ਚੇਚੇ ਤੌਰ ਤੇ ਪੁੱਜਿਆ। ਹਰਿਆਣੇ ਦੀ ਟੀਮ ਵੱਲੋਂ ਕਹਿੰਦਾ ਕਬੱਡੀ ਖੇਡਣੀ ਹੈ, ਬੋਪਰ ਦੀ ਟੀਮ ਵੱਲੋਂ ਮੇਰੇ ਵੀਰੇ ਅੱਜ ਜੱਫੇ ਲਾਊਗਾ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ ਤਲਵੰਡੀ ਭਾਈ ਤੇ ਦੂਸਰੇ ਪਾਸੇ ਜੈਤੋ ਵਾਲਾ ਕੇਵਲ ਭਾਊ, ਜਿਨ੍ਹਾਂ ਨੇ ਖੇਡ ਦੇਖੀ ਹੈ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਇਸ ਨੌਜਵਾਨ ਦੀ। ਜੈਤੋ ਵਾਲਾ ਕੇਵਲ ਭਾਊ ਮੇਰੇ ਵੀਰੇ ਕਹਿੰਦੇ ਖਰੇ ਖਰੇ ਰੇਟਰ ਢਾਉਣ ਦਾ ਮਾਣ ਹਾਸਲ ਹੋਇਆ। ਜੈਤੋ ਵਾਲੇ ਕੇਵਲ ਭਾਊ ਦੀ ਟਰਾਈ ਤੇ ਲੱਗਦਾ ਹੋਇਆ ਤਕੜਾ ਜੱਫਾ ਤੇ ਪੁਆਇੰਟ ਜਾਫੀ ਦੇ ਇਸੇ ਜਾਜੜਿਆ ਕਿ ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੜਦੀ ਰੇਡ ਨੱਪੇ। ਇੱਧਰ ਸਾਡਾ ਇਕਬਾਲ ਗਾਲਬ ਵਾਲਾ ਮੇਰੇ ਵੀਰੋ, ਅਸੀਂ ਇਕੱਠਿਆਂ ਨੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਜਿਹੜਾ ਸਟਰਗਲ ਲੈ ਵੀ ਇਕਬਾਲ ਸਾਹਿਬ ਸ਼ੁਰੂ ਕੀਤਾ ਸੀ, ਸੰਘਰਸ਼ ਜਿਹੜਾ ਇਹਨਾਂ ਗਰਾਊਂਡਾਂ ਦੇ ਵਿੱਚ ਇਕੱਠਿਆਂ ਕੀਤਾ, ਉਹ ਵੀ ਨੌਜਵਾਨ ਕੈਨੇਡਾ ਤੋਂ ਚੇਚੇ ਤੌਰ ਤੇ ਪੁੱਜਿਆ ਹੋਇਆ ਜੀਆਂ ਨੂੰ ਆਖਦੇ ਆ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਮੇਰੇ ਵੀਰੋ, ਤਲਵੰਡੀ ਵਾਲਾ ਰਮਨਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ ਹੈ। ਤਲਵੰਡੀ ਵਾਲਾ ਰਮਨਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ ਹੈ। ਉਧਰ ਸਮੁੱਚੀ ਸਪੋਰਟਸ ਕਲੱਬ ਨੂੰ, ਸਮੁੱਚੇ NRI ਵੀਰਾਂ ਨੂੰ, ਗ੍ਰਾਮ ਪੰਚਾਇਤ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ ਅੱਜ ਦੇ ਇਸ ਵੱਡੇ ਟੂਰਨਾਮੈਂਟ ਦੀ। ਲੈ ਵੀ ਸ਼ਰਨੇ ਜਿਹੜੇ ਦਰਸ਼ਕ ਵੀਰਾਂ ਨੇ ਆਪਣੇ ਟੂਰਨਾਮੈਂਟ ਦੇ ਲਈ ਯੋਗਦਾਨ ਪਾਇਆ, ਉਹਨਾਂ ਦਾ ਨਾਮ ਵੀ ਜ਼ਰੂਰੀ ਹੈ, ਇਹ ਜ਼ਰੂਰ ਬੋਲਿਆ ਜਾਵੇ। ਉਧਰ ਵਕੀਲ ਸਿੰਘ ਜੀ ਕੈਨੇਡਾ, ਭਿੰਦਰ ਸਿੰਘ ਜੀ ਖਹਿਰਾ ਮਨੀਲਾ ਵਾਲੇ, ਉਹਨਾਂ ਵੱਲੋਂ ਵੀ ਮੇਰੇ ਵੀਰ ਜਿਹੜੇ ਵੱਡੇ ਯੋਗਦਾਨ ਹੈ। ਮਲਕੀਤ ਸਿੰਘ ਜੀ ਸਹਿਬੀ ਕੈਨੇਡਾ, ਕੁਲਵੰਤ ਸਿੰਘ ਜੀ ਕੈਨੇਡਾ ਕਿੱਲੀ ਚਾਲਾਂ, ਹਰਭਜਨ ਸਿੰਘ ਜੀ ਨਾਲ, ਸੁਖਦੇਵ ਸਿੰਘ ਜੀ ਸਰਪੰਚ, ਦਰਸ਼ਨ ਸਿੰਘ ਜੀ ਬਾਬਾ ਜੀ, ਲਖਵੀਰ ਸਿੰਘ ਜੀ ਕੈਨੇਡਾ, ਸਰਬਜੀਤ ਸਿੰਘ ਜੀ, ਸੁਖਦੇਵ ਸਿੰਘ ਜੀ ਨੰਬਰਦਾਰ, ਗੋਰਾ ਗਰੇਵਾਲ ਆਸਟ੍ਰੇਲੀਆ, ਤੇਜਾ ਆਸਟ੍ਰੇਲੀਆ, ਗੁਰਦਾਸ ਮਾਨ ਕੈਨੇਡਾ,
गुरदास कनेडा चमकौर सिंह जी पट्टी नाल बलजीत सिंह जी धालीवाल सारिआं दा बहुत बहुत धन्नवाद है। धर्मा फत्तू का केबल ऑपरेटर है मेरे वीरे, इधर लगता है तकड़ा जफा। एक पासे गालब का बिल्ला प्रसिद्ध जाफी गुलजार सिद्धमा की मासी का पुत मेरे वीरे, ते दूसरे पासे कोट करोड़ वाला गीता नाल कहंदे ने भी कबड्डी खेड मैदान पंडोरी वाले की पै चुकी है। अगला मैच घल कलां ते जींद घल कलां की टीम ते जींद की टीम नूं मेरी बेनती है भी उह ग्राउंड दे विच आ जाए। दोपर ते झोलड़ा, दोपर ते झोलड़ा दीआं टीमां ग्राउंड दे विच बैठीआं है। घल कलां की टीम भी अंबू वर्गे मंगल वर्गे खिडारी बोपर ते झोलड़ां दा मैच इस तों अगला ग्राउंड दे विच खेडिआ जाणा। घल कलां ते जींद ये भी टीमां ग्राउंड दे विच आ जाण, घल कलां ते जींद ये भी टीमां ग्राउंड दे विच आ जाण। उधर साढ़े काबल गिल जी वह भी कहिंदे अमरीका तों चेचे तौर ते पुज्जे है, नाल रिकी रामपुरा जी वह भी विशेष तौर ते पुज्जे हुए है। सारे वीरां नूं बेनती है पुलिस मुलाजमान, मैं पहलां कहा सी भी आपां थोड़ी सख्ती वरतीए तां ही जिहड़ी ये ठीक रहनी है, मेरी बेनती। मेरी हाथ बन के बेनती है दर्शक वीरों, थोड़ा थोड़ा अपने भार से रहो। पंजाब पुलिस के मुलाजमान नूं हाथ बन के बेनती है भी थोड़ा गेड़ा रखो, तां ही चंगी गल होनी है, तां ही अज दा फाइनल हो नहीं नहीं होना मैनूं लगता। कट्ठ मेरे वीर तख्तूपुरा साहब का मेला ही जिहड़ा बड़ा बाबे नानक दी अपार कृपा है, जिथे बाबा नानक आ गया उत्थे किसे गल दी कमी नहीं। अज बाबे नानक दी चरणा दी छोह प्राप्त धरती है, कहिंदे माण मिलिया इस तख्तूपुरा नगर नूं, ताहियों ते कट्ठ वड्डा है। उन्ने ही लोग ग्राउंड च है, उन्ने ही ग्राउंड तों बाहर स्क्रीन ते बैठे है, उन्ने ही लोग कहिंदे उधर मेले दे विच है। ते मेरा ख्याल है भी चंडोलां वालिआं दी भी चंगी दिहाड़ी पै रही है। मैं परसों हिसाब लाया सी भी जदों एक वारी चढ़दे है 1600 बणदा है, देखो किन्ने मेरे वीर जिहड़े दर्शक झूटे लैंदे है इस चंडोल दे उत्ते। इधर कौरा खाई जी वह भी चेचे तौर ते पुज्जे हुए है। ਘਲ ਕਲਾਂ ਤੇ ਜੀਂਦ ਉਧਰ ਆਪਣੇ ਸਮੇਂ ਦਾ ਮਸ਼ਹੂਰ ਕਬੱਡੀ ਖਿਡਾਰੀ ਕੌਰਾ ਖਾਈ ਦੀ ਧਰਤੀ ਦਾ ਸਾਡੀ ਜ਼ਿੰਦਗੀ ਦਾ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਗੱਗੂ ਧੂਰਕੋਟੀਆ ਸਾਰੇ ਸਾਥੀ ਮਿੱਤਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੇਖੋ ਇਧਰ ਨੌਜਵਾਨ ਗੱਭਰੂ ਜੈਤੋ ਵਾਲੇ ਦੀ ਪਈ ਹੋਈ ਕਬੱਡੀ ਹੈ, ਖੇਡ ਕਬੱਡੀ ਮੈਦਾਨ ਦੇ ਵਿੱਚ ਹੈ। ਤਲਵੰਡੀ ਭਾਈ ਵਾਲਾ ਜਾਫੀ ਲਓ ਇਸ ਵੇਲੇ ਰਮਣੇ ਨਾਲ ਮੁਕਾਬਲਾ ਮੇਰੇ ਵੀਰੋ, ਰਮਣਾ ਲਾ ਕੇ ਤਕੜਾ ਜੱਫਾ। ਇਹ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਜਿੱਤ ਹਾਰ ਦਿਲ ਚੋਂ ਭੁਲਾ ਕੇ ਗੱਲ ਬਣਦੀ, ਬਾਡੀ ਮਿਹਨਤਾਂ ਮਸ਼ਕਤਾਂ ਲਗਾ ਕੇ ਗੱਲ ਬਣਦੀ, ਚੰਗਾ ਖੇਡ ਖੇਡ ਜਿਹੜੇ ਨਾਮ ਖੱਟਦੇ ਨਾਮ ਗੂੰਜਦੇ ਸਪੀਕਰਾਂ 'ਚ ਬਾਰੀ ਬਾਰੀ ਲੋਕੋ ਵਾਲਿਆ, ਬੰਦਾ ਖੇਡ ਖੇਡ ਬਣਦਾ ਖਿਡਾਰੀ ਲੋਕੋ ਵਾਲਿਆ। ਕੇਵਲ ਭਾਊ ਨਾਲ ਇਸ ਵੇਲੇ ਮੁਕਾਬਲਾ, ਪਰ ਅੰਕ ਜਿਹੜਾ ਮੇਰੇ ਵੀਰੋ ਉਹ ਤਲਵੰਡੀ ਭਾਈ ਵਾਲਾ ਖਿਡਾਰੀ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਬੋਪਰ ਤੇ ਝੋੜਾ ਅਗਲਾ ਮੈਚ ਖੇਡਿਆ ਜਾਣਾ, ਫਿਰ ਮੇਰੇ ਵੀਰੋ ਜੀਂਦ ਤੇ ਘੱਲ ਕਲਾਂ ਦੀਆਂ ਟੀਮਾਂ ਵੀ ਤਿਆਰ ਵਾਰ ਤਿਆਰ ਹਨ। ਉਧਰ ਜਾਫੀ ਨਾਲ ਮੁਕਾਬਲਾ ਇਸ ਵੇਲੇ ਧਾਵੀ ਦਾ, ਖੇਡ ਕਬੱਡੀ ਮੈਦਾਨ ਵਿੱਚ ਆਪਾਂ ਤੱਕ ਰਹੇ ਹਾਂ ਕਿ ਆਹਲੇ ਵੇਖ ਪੈ ਗਿਆ ਪੇਚਾ ਉੱਡਦਾ ਵਿੱਚ ਮੈਦਾਨ ਦੇ, ਰੇਤਾ ਚੜ ਗਿਆ ਵਿੱਚ ਅਸਮਾਨਾਂ ਦੇ, ਬਾਂਗ ਚਰਖੜਿਆਂ ਘੁੰਮਦੇ ਪਰਖੋ ਜ਼ੋਰ ਜਵਾਨਾਂ ਦੇ, ਪਰਖੋ ਜ਼ੋਰ ਜਵਾਨਾਂ ਦੇ। ਲੈ ਵੀ ਜਲਾਲ ਵਾਲੇ 25 ਫਰਵਰੀ ਸੈਦੋਗੇ ਦੇ ਖੇਡ ਕਬੱਡੀ ਟੂਰਨਾਮੈਂਟ ਦੀ ਆਪਾਂ ਸਾਰੇ ਦਰਸ਼ਕ ਵੀਰਾਂ ਨੂੰ ਸੱਦਾ ਦੇ ਦਈਏ। ਪੰਜਾਬ ਦੀ ਧਰਤੀ ਦੇ ਕਹਿੰਦੇ ਅੱਜ ਕੱਲ ਖੇਡ ਮੇਲਿਆਂ ਦੀ ਰੁੱਤ ਹੈ ਮੇਰੇ ਵੀਰੋ, ਕਬੱਡੀ ਕੱਪਾਂ ਦੀ ਰੁੱਤ ਹੈ ਜਿਹੜੀ, ਵਿਦੇਸ਼ਾਂ ਦੇ ਵਿੱਚੋਂ NRI ਵੀ ਆਉਂਦੇ ਆ ਮੇਰੇ ਵੀਰੋ ਇਹਨਾਂ ਟੂਰਨਾਮੈਂਟਾਂ ਨੂੰ ਕਰਵਾਉਣ ਦੇ ਲਈ, ਵੱਡੇ ਯੋਗਦਾਨ ਆ ਸਾਰੇ ਵੀਰਾਂ ਦੇ। ਚੱਲਦਾ ਹੋਇਆ ਮੈਚ ਸਮਾਪਤ, ਕਿਹੜੀ ਟੀਮ ਜੇਤੂ ਰਹੀ ਹੈ ਜੀ? ਤਲਵੰਡੀ ਭਾਈ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ। ਤਲਵੰਡੀ ਭਾਈ ਆਓ ਬੋਪਰ ਵਰਸਸ ਦੂਸਰੇ ਪਾਸੇ ਟੀਮ ਝੋਲੜਾ। ਬੋਪਰ ਦੀ ਟੀਮ ਦੇ ਵਿੱਚ ਕਹਿੰਦੇ ਤਾਊ ਸਿੱਖ ਸਰਦਾਰ ਖਿਡਾਰੀ ਬਣ ਕੇ ਪੁੱਜਿਆ, ਜ਼ੋਰਦਾਰ ਤਾੜੀ ਮਾਰਦੇ ਤਾਊ ਤੋਗਾ ਵਾਲੀਏ ਦੇ ਨਾਂ ਤੇ।